सोच लो, रिटर्न देख लो, किसी ने शांति है, मजबूरी रिटर्न देख लो, किसी ने शांति है, भी शांति प्राप्त हो जाए। इस वास्ते है हम असि विचारना है, ये वास्ते की करिए, असि करते ही आए हैं, देख लो, पता नहीं करते मालिक से बिछड़े हैं, युगों के युग बीत चुके हैं, कितने सतयुग बीत चुके, कितने त्रेते बीत चुके, कितने द्वापर बीत चुके, कितने कलयुग बीत चुके, कई तो परले हुए, कई तो मां परले हुए, फिर दुनिया बनी, तो लो फिर इसे चौरासी च रहे हैं, छुटकारा तो ना होया, बड़े बड़े जाप किते, बड़े बड़े तप किते, सठ सठ हजार साल तक तप किया, सोचो सठ सठ हजार साल तप, अठासी अठासी हजार साल तप, कौन हारी कुछ खादा भी ना, सोचो इतने कोई दो साल साल ही कोई करे मर जा, कोई करता कोई तूणिया तापता कोई पानी है, सिर तक बड़ा तपस्सी है, अठासी अठासी हजार साल ताप लो ना, पौन हारी एक दरख्त जी मारदा सी पानी पी लेंदा सी, मन ने मारता, मन भी काबू ना, मालिक की प्राप्ति रखी होनी सी, सोच लो, फिर बड़े बड़े योग किते, पूर्ण योगी हुए, प्राचीन जी पूर्ण योगी होके आए, रिद्धि सिद्धियां प्राप्त कीतियां, मन ने मारता मछोदरी ते, इन्नी ताकत आई कि चुल्ली मार के सूरज ने तुंद करता, तुंद करके सूरज पाता, पानी में वृत्ति करता, बीबी ने जोजन किनारी करता, पर छुटकारा तो ना होया, मन तक काबू ना आया, सोचो मन तक काबू ना आया, मालिक की प्राप्ति तक की होनी थी, शांति तो ना आई, फिर मच्छंदर से उस देह चो निकल जाते दी ताकत से, आत्मा तीन शरीर कैद है, पहला कारण शरीर है, उदे तो सूक्ष्म शरीर है, उदे तो स्थूल शरीर है, जो देखते हैं उस देह चो निकल जाता से, इतने भी इन्नी शक्ति आ जाती है कि दुनिया ने उल्टा पलटा सके, लेकिन उन्हें मन ने मारता, किसी राजे का देहांत होया, मन ने ख्याल किया विषय भोगीए, राजपाठ करिए, अपनी रूह न इस जिसम चो कढ के उसके जिसम च प्रवेश करके विषय भोगे ना भोगे, फिर भी छुटकारा ना होया, इस वास्ते बड़े बड़े गुरु किते, कहते गुरु बगैर मुक्ति नहीं, गुरु बड़े किते, सारे करते हैं, हरेक कहते मैं गुरु कर लिया, सोचो हरेक कहते मैं गुरु किता, गुरु भी किते, आखिर उन्होंने भी किसी ने सिखाया, जप तप वगैरह योग भी सिखाया किसी ने, मछंदर जो इतने अंदर गया किसी ने सिखाया, इतने तक तो आया सिखया, अगे संभालने वाला कोई ना मिलया, अगे हरेक रुकावट ने भी सन लिखया, रगड़ा है भारी, कुछ समझे संत जान, रड़बड़ मच रही भारी, अजीब रड़बड़ है, पहले देखे तो ही पता नहीं किड़े रस्ते जाने, अनेक रस्ते ने, हरेक अपनी अपनी रीतां च फसिया पिया, कहना साड़ी ठीक है, वह कहना साड़ी ठीक है, ठीक तक का है जो कुछ हासिल हो जाए, जे मालिक की प्राप्ति नहीं हुई जे चलो भी छोड़ो, कोई शांति कोई तसली, सोचो ऐसे ही साड़ियां रीतां ठीक ने, सारी दुनिया रीत हो आज जिन्हें मालिक का प्यार उठे उन्हें कोई शांति आवे, कीमती गल समझ दी रीत हो है, एक मुसलमान फकीर होया, उन्हें लिखया क्या जामी तो अपने इसमें रस्मां रिवाजां सब मालिक के प्रेम से खत्म कर दे, वो रीत मुबारक है जिते मालिक का प्यार उठे इश्क उठे अंदर तसली हो गए, ये गुरु नानक साहब कहने जालो ऐसी रीत जित मैं प्यारा विसरे, नानक साहिब भली प्रीत जित हर सिद्धि पत्र है, अगर पत्ते ना रही फिर उन्हें रीतां ने की फायदा, बोलो अंदर शांति ना आई कोई तसली ना हुई फिर सोचो उन्हें रीतां ने की फायदा, सब अपने रीतां च फसे पए ने, पहले तिथि रस्ते का पता नहीं, फिर अगे रुकावटा ने, देखो मछंदर इस देह चो निकलिया, माड़ी जी तेरी सीधी दिखा दे तो कहना बस ये वर्ग फकीर कोई नहीं, देख लो उसके पिछे सारी दुनिया नठन लग जाती है, कबीर साहब ने लिखा पाखंड में कुछ ना ही रे साधो, पाखंड में कुछ ना ही रे, पखंडिया नाल भोगे चौरासी खोज करो घट माही, देह बदल ले शेर बन के आ जाए कुछ होर कर ले, कहना फिर भी ना मना उसके को राम आ गया, गुरान साहब अस रोज पढ़ते हैं, पंखी हो के जे भवा सहस मानी जाओ, नदी किसी ना आवे ना कुछ पिया ना खाओ, भी तेरी कीमत ना पवे हौके बेटा खाना, कि पंखी होके सारे समान की खबर ले आवे, बगैर खाधे पीते जिंदा रह जाए ता भी ना समझे को नाम या सतगुरु आ गया, बोलो वो ड्यूची चीज है, हम इस देह चो तो निकलिया हो,
अभी चढ़ाने वाला ना मिले गुनान साहब लिखते ने बिगड़े दाव लगा मेरा सतगुरु सुख सह सिद्धि कर जाते। गुनान साहब खुद अकालपुर का आए एक दफा वापस जान लगे तो रिद्धिया सिद्धि घेरना चाहे हूं तो उन्होंने चालते वक्त थे उन्होंने सारा खेल किया सतपुरुष ने सारा खेल किया सोचो तो निकल के बाकी की ताकत निकल जाए मारे गए ना मारे गए। वो कहते मूसा पैगंबर से मूसा भागा मौत से मौत आगे खड़ी वो भी डरिया सोचो चढ़ाने वाले मिले देख लो फिर अगे काल का हेडक्वार्टर है क्यों गुरबिंद त्रुटी छुट्टी सहज मिले सुख हो तो कोई नहीं निकलिया बड़े बड़े पीर पैगंबर रौले रुके बैठे ने सानू सही रास्ता नहीं मिले इसे करके धक्के खाने असली चीज नहीं मिली अंदर भी अनेक दफ्तर ने अनेक महकमे ने सोच लो अनेक हुकूमत ने असली चीज ना मिली छुड़ाने वाले कोई होर है गुरु के बगैर केड़ी भगती करनी चाहिए है वो किड़ा सतगुरु है जी छुड़ाने वाला ये सतगुरु आपके दारमदारी मेरे सतगुरु आपके खेल खिलाड़ी है जिन्हें सूरज बनाया चंद बनाए तारे बनाए सोचो ये सतगुरु है पेड़ पेड़ में पानी लगावे आप बने खुद माली हो सब जिंदगी और ताकत दे रहे हैं सब दे अंदर है वो हर रहना कितने है तुलसी साहब लिखते ने सुन हिरदे सतगुर साहब जाने सतगुर सतपुरुष को जाने रहना कितने है चौथे पद में करे निवासा तीन लोक में काल का वासा उत्तरलोकी ते पार चौथे लोक रहना त्रिलोकी तक काल का दहरा इधर एक शब्द गाँव ने कबीर साहब का इधर घोगड़ा सिरे तीन लोक और चौदह भवन में इस घोगड़ का राज तीन लोक और चौदह भवन में इस घोगड़ का राज त्रिलोकी तक चौदह भवन क्या इंद्र लोक ब्रह्म लोक शिव लोक सबको खा गया देख लो सारण खा गया किसी नंद छटिया कबीर सोया क्या करे सोए हो आकाश ब्रह्मा का आसन डिगा सुनी काल की काज खेल भी मालिक ने आप ही पाया खेल भी जीव पाया है खेल भी जीव फसा भी जीव है वो रहने तो आप चौथे लोग से चुप करके टंक बैठा है जेड़ा रचना का काम है उन्हें काल दस्तुर किया है ये गुरु है जेड़ा ये छिड़ाने वाले इन्हें अपने हाथ से रखे है दाते दात रखिए अपने जिस पावे तिस दे किमें करदा रचना किमें जिंदगी और ताकत दे रहे हैं आप बने खुद माली किमें माली है असि कहने गुरु दाता गुरु ग्रंथ साहब कहने सतगुरु मेरा बे महता सतगुरु मेरा सच्चा सास मेरा सतगुरु बे महता आ जा सबसे बनाने वाला किमें है उधर रूप की है शब्द रहना उत्थे है मगर उधर रूप की है शब्द तिस रूप न रेख ना हथ बाजे शब्द निरंजन आपकी है जिमें हमने प्राइम मिनिस्टर तो बोले वो दिल्ली बैठा है एक मिनट च आवाज देते आज सारे अफसर कम करने लग जाएंगे वो तो उत्थे बैठे किने कम कराया सोचो अच्छा बुरा जो हो गए उदे हुक्म नाल किने कराया उदे आवाज ने शब्द ने इस तरह मालिक शब्द का हो नाम का हो हुक्म का हो वो सब जगह है सब जिंदगी और ताकत दे रहे हैं उसने सारी रचना की है असि रोज पढ़ते हैं हुक्मी होगा नाकार हुक्म ना क्या जाई हुक्मी होगा जिया हुक्म मिले वड्याई हुक्मी तुम नीच हुक्मी लिख दुख सुपाई है पढ़ते ना ये हुक्म ने सारा काम बनया जिसने उस हुक्म जान लिया हुक्म का जार हूं जब बोले शब्द शब्द धरती शब्द आकार शब्द शब्द है प्रकाश शब्द लाइन कहते नाम नाम के धारे सगले जान नाम के धारे खंड ब्रह्मांड और नाम रूप सारे रमया है शब्द अंदर है असि कहने सतगुर मेरा बेमोहताज सतगुर मेरा सच्चा साध किमें बेमोहताज है आ कपड़ा बनाया किसी ने किमें बनया है किसी ने कपाह बोई किने चुगी किसी ने बेली किसी ने सूत बनाया किसी ने रंग बनाया किसी ने बुनी सोचो किसी ने छापी सोच लो किन्ने हथ च निकले है किन्ने कारीगर लगे ये बेमोहताज सतगुरु जरा फुलां च रंग भरदा अंदर बैठा कम करदा अंदर बैठा कम करदा अंदर पीला रंग लिया अंदर लाल लिया अंदर हरा लिया सोचो आ मैक है इस किन्ने तारा ने किन्ने कारीगर लगे देख लो किन्ने औजार लगे होने ने ये भी इसी तरह ही है इहदे अंदर भी तारा ने यह देखने वाली ताकत यह राम है यह सतगुर है जिन्होंने असि शब्द गुरु कहने हैं यह है मुक्ति का दाता इन्हें सब छड़ी बैठे ने बाकी कोई नहीं बाहर गुरु यह है मुक्ति का दाता बाहर गुरु कर करके थके के तो छुटकारा होया किन्ने गुरु किते इन्होंने यह है जब तक ये नहीं आता जब तक छुटकारा नहीं ये दात उन्हें अपने हाथ च रखी है
ਜਿਹੜਾ ਰਚਨਾ ਦਾ ਕੰਮ ਹੈ ਉਹ ਕਾਲ ਦੇ ਸਪੁਰਦ ਕੀਤਾ ਹੈ। ਖੰਡ ਪਾਤਾਲ ਦੀਪ ਸਭ ਲੋਹਾ ਸਭ ਕਾਲੇ ਵਾਸਾ ਪ੍ਰਾਪਤ ਕੀਆ, ਮਾਲਕ ਨੇ ਆਪ ਹੀ ਖੇਲ ਪਾਇਆ। ਫਿਰ ਉਹਨੇ ਰਚਨਾ ਚਲਾਉਣੀ ਹੈ, ਹੁਕਮ ਜੋ ਹੈ ਖੰਡ ਪਾਤਾਲ ਦੀਪ ਸਭ ਲੋਹਾ ਸਭ ਕਾਲੇ ਵਾਸਾ ਪ੍ਰਾਪਤ ਕੀਆ, ਨਿਚ ਲੇਖ ਸਦਾ ਅਵਨਾਸ਼ੀ ਸੋ ਨਿਚਲ ਜੋ ਤਿਸ ਤੇ ਆਇੰਦਾ। ਉਹ ਨਿਚਲ ਤਾਕਤ ਕਹੋ, ਸ਼ਬਦ ਗੁਰੂ ਕਹੋ, ਸੱਚਾ ਨਾਮ ਕਹੋ, ਸਤਪੁਰਸ਼ ਕਹੋ, ਸਭ ਨੂੰ ਜ਼ਿੰਦਗੀ ਤਾਕਤ ਦੇ ਰਿਹਾ। ਉਹਨੇ ਚਲਾਉਣ ਵਾਸਤੇ ਕੀ ਕੀਤਾ? ਆਤਮਾ ਨੂੰ ਲੈ ਕੇ ਤਿੰਨ ਸ਼ਰੀਰਾਂ ਚ ਕੈਦ ਕੀਤਾ। ਕੀਮਤੀ ਗੱਲ ਹੈ ਸਮਝਣ ਵਾਲੀ। ਇਸੇ ਤਰ੍ਹਾਂ ਦੁਨੀਆਂ ਧੋਖੇ ਚ ਸੋਚ ਲਓ ਕਿੱਡੇ ਕਿੱਡੇ ਜਬ ਤੱਕ ਸੋਚੋ ਕਿੰਨੇ ਕੀਤੇ, ਕਿੰਨੇ ਕਿੰਨੀਆਂ ਤਕਲੀਫਾਂ ਉਠਾਈਆਂ, ਕੋਈ ਛੁਟਕਾਰਾ ਨਾ ਹੋਆ, ਦੇਖ ਲਓ। ਉਹਨੇ ਤਿੰਨਾਂ ਸ਼ਰੀਰਾਂ ਚ ਕੈਦ ਕੀਤਾ ਹੋਰ ਪਾਪ ਔਰ ਪੁੰਨ ਦਾ ਜਾਲ ਪਾਇਆ। ਪਾਪ ਪੁੰਨ ਬੀਜ ਕੀ ਪੋਟ, ਇਹ ਬੀਜ ਹੈ ਜਿਹਨਾਂ ਦੁਨੀਆਂ ਚੱਲਦੀ ਹੈ। ਇਹੀ ਮਹਾਤਮਾ ਚਰਨਦਾਸ ਕਹਿੰਦੇ ਨੇ, ਪਾਪ ਪੁੰਨ ਕੇ ਸਤਿ ਹੀ ਠਹਿਰਾ ਬ੍ਰਹਮੰਡ, ਇਨ ਦੋਨੋਂ ਕੇ ਮਿੱਠੀ ਹੋਤ ਖੰਡੂ ਖੰਡ। ਵਿਰਲੇ ਜਨ ਕੋ ਹੋਤਾ ਹੈ ਪਾਪ ਪੁੰਨ ਕੀ ਸੂਝ, ਸੋ ਇਤਰੇ ਬਹੁ ਜਾਲ ਸੇ ਬਹੁਤੇ ਰਹੇ ਰੂਝ। ਸਾਰੀ ਦੁਨੀਆਂ ਪਾਪ ਔਰ ਪੁੰਨ ਸੂਝੀ ਪਈ ਹੈ, ਬੀਜ ਹੈ ਜਿਹਨਾਂ ਦੁਨੀਆਂ ਚੱਲਦੀ ਪਈ ਹੈ। ਪਾਪ ਨੂੰ ਸਾਰਿਆਂ ਨੇ ਬੁਰਾ ਕਿਹਾ, ਹੈ ਵੀ ਬੁਰਾ ਠੀਕ ਹੈ, ਪੁੰਨ ਵੀ ਬੁਰਾ, ਆਤਮਾ ਵਾਸਤੇ ਤਾਂ ਹੱਥ ਕੜੀ ਹੈ। ਕਿਸ਼ਵਾ ਨੇ ਲਿਖਿਆ ਅੱਛੇ ਕਰਮ ਤੇ ਬੁਰੇ ਕਰਮ ਦੋਨੇ ਅਤਕੜੀਆਂ ਨੇ, ਇੱਕ ਲੋਹੇ ਸਮਝ ਲੈ ਸੋਨੇ ਸਮਝ ਲਓ। ਸੋਚੋ ਬੁਰੇ ਕਰਮ ਕੀਤੇ ਨਰਕਾਂ ਚ ਗਿਆ, ਭੈੜੀਆਂ ਜੁਨੀਆਂ ਚ ਗਿਆ, ਚੰਗੇ ਕਰਮ ਕੀਤੇ ਚੰਗੇ ਜੁਨੀਆਂ ਚ ਗਿਆ, ਜਿਆਦਾ ਜਿਆਦਾ ਸੁਰਗਾਂ ਚ ਗਿਆ। ਉੱਥੇ ਕਿਹੜਾ ਸ਼ਾਂਤੀ ਹੈ? ਸੁਰਗ ਸੁਰਗ ਤਾਂ ਸਾਰੇ ਕਰਦੇ, ਉੱਥੇ ਕਿਹੜਾ ਸ਼ਾਂਤੀ ਹੈ? ਪੜ੍ਹ ਕੇ ਦੇਖੋ ਵਿਸ਼ਿਸ਼ਟ ਯੋਗ ਕੀ ਲਿਖਿਆ, ਉੱਥੇ ਵੀ ਇਸ ਦੇ ਸੜਪੱਚ ਲੱਗੀ ਪਈ ਹੈ, ਜਿਵੇਂ ਇੱਥੇ ਆਦਮੀ ਬੜੇ ਬੜੇ ਆਦਮੀ ਸੜਦੇ ਨੇ, ਉੱਥੇ ਵੀ ਸੜਦੇ ਪਏ ਨੇ। ਫਿਰ ਉਹਨਾਂ ਦਾ ਸੁੱਖ ਹੋ ਕੇ ਪੁਨਾ ਸੁੱਕ ਕੇ ਜਦ ਫਲ ਖਤਮ ਹੋ ਗਿਆ ਫਿਰ ਚੁਰਾਸੀ ਤਿਆਰ ਹੈ। ਕਿਸ਼ਵਾ ਨੇ ਲਿਖਿਆ ਇਹ ਉਦੋ ਆ ਜਿਹੜਾ ਕੀੜਾ ਜਾਂਦਾ ਪਿਆ, ਇਹ ਕਈ ਦਫ਼ਾ ਸੁਰਗਾਂ ਦਾ ਰਾਜੇਂਦਰ ਬਣਿਆ, ਕਈ ਦਫ਼ਾ ਸ੍ਰਿਸ਼ਟੀ ਦਾ ਕਰਤਾ ਬ੍ਰਹਮਾ ਬਣਿਆ, ਅਜੇ ਕੀੜਾ ਹੈ, ਫਿਰ ਉਹਨਾਂ ਸੁਰਗਾਂ ਦਾ ਕੀ ਫਾਇਦਾ? ਸੋਚੋ ਇੱਥੇ ਤੱਕ ਤਾਂ ਗਏ, ਹਕੂਮਤ ਵੀ ਮਿਲੀ ਹੈ, ਮੌਤ ਆਪਣੇ ਮੌਕੇ ਸਿਰ ਰਿਟਾਇਰ ਹੋ ਜਾਂਦੇ ਨੇ। ਰੋਜ਼ ਪੜ੍ਹਦੇ ਹਾਂ ਅਸੀਂ, ਇੰਦਰਪੁਰੀ ਮੇ ਸਿਰ ਪਰ ਮਾਨਾ, ਬ੍ਰਹਮਪੁਰੀ ਨੇ ਚਿਣੀ ਰਹਿਣਾ, ਸ਼ਿਵਪੁਰੀ ਦਾ ਹੋਏਗਾ ਕਾਲਾ ਤ੍ਰੈਗੁਣ ਮਾਇਆ ਕਿਨ ਸਬਤਾਲਾ। ਇਹ ਮਹਾਤਮਾ ਚਰਨਦਾਸ ਕਹਿੰਦੇ ਨੇ, ਜੋ ਪੇ ਕਾਲ ਪ੍ਰਿਅੰਤ ਨਰ ਜੀਵੇ ਕੋਈ, ਤੋ ਵੀ ਹੋਵੇ ਨਾਸ਼ ਬ੍ਰਹਮਾ ਕੇ ਸੰਗੀ, ਜੋ ਪੇ ਦੇਵਨ ਕੇ ਮਾਹੀ ਜਾ ਕੇ ਉਤਰੇ, ਤੋ ਵੀ ਨਾ ਛੁਟੇ ਕਰਮ ਮੁਕਤ ਕਰਨ ਵਾਲਾ, ਛੁਟਕਾਰਾ ਤਾਂ ਨਾ ਹੋਇਆ। ਤਰਲੋਕੀ ਤੱਕ ਛੁਟਕਾਰਾ ਨੀ, ਕੋਈ ਜੀਵ ਸੁਖੀ ਨੀ, ਤਰਲੋਕੀ ਤੱਕ ਕੋਈ ਜੀਵ ਸੁਖੀ ਨੀ। ਸੁਖ ਦਾ ਦੇਸ਼ ਚੌਥਾ ਲੋਕ ਹੈ ਜਿੱਥੇ ਜੀਵ ਆਇਆ ਹੈ, ਉਹ ਚੌਥਾ ਲੋਕ ਆ ਜਿੱਥੇ ਆਇਆ ਹੈ। ਜਦ ਤੱਕ ਉੱਥੇ ਨੀ ਪਹੁੰਚਦਾ ਸੀ ਕਹਿੰਦੇ ਆਪਣੇ ਘਰ ਸੁਖ ਹੈ, ਜਦ ਤੱਕ ਉੱਥੇ ਨੀ ਪਹੁੰਚਦਾ ਜਦ ਤੱਕ ਇਹਨੂੰ ਸੁਖ ਨੀ। ਕਿੰਨੇ ਨੱਠ ਭੱਜ ਲਏ, ਪਪੀਹਾ ਜਾਏ ਪੁਕਾਰਿਓ ਪੰਛੀ ਨਾਗੇ ਰੋਏ, ਤੀਨ ਲੋਕ ਫਿਰ ਆਏ ਹੋ ਮੈਨੂੰ ਖਲਖ ਨਾ ਕੋਏ, ਕਿ ਤਰਲੋਕੀ ਤੱਕ ਦੇਖ ਰਹੇ ਸਾਰੀ ਬਣੇ ਦੁਖੀ ਹੈ, ਕੋਈ ਸੁਖੀ ਨੀ, ਸਭ ਕਰਮਾਂ ਦੇ ਜਾਲ ਚ ਨੇ। ਸੁਣੋ ਮੰਨੂਗਾ ਤੂੰ ਪਾਗਾਂ ਵਾਲਾ, ਚੁੱਪ ਫਕੀਰ ਰੋ ਰੋ ਕੇ ਚਲੇ, ਕਿਸੇ ਨੇ ਸੁਣੀ ਨਾ। ਕਬੀਰ ਸਾਹਿਬ ਆਏ ਤਾਂ ਉਹਨਾਂ ਨੂੰ ਵੀ ਦੁੱਖ ਦਿੱਤਾ, ਗੁਰੂ ਨਾਨਕ ਸਾਹਿਬ ਉਹਨਾਂ ਨੂੰ ਦੁੱਖ ਦਿੱਤਾ, ਪਲਟੂ ਸਾਹਿਬ ਆਏ ਉਹਨਾਂ ਨੂੰ ਦੁੱਖ ਦਿੱਤਾ, ਜਿਹਨਾਂ ਕਿਹਾ ਥੱਲੇ ਦਰਜੇ ਦੇ ਫਕੀਰ ਵੀ ਹੋਏ ਨੇ, ਇਹ ਨਹੀਂ ਉਹ ਆਪਣੇ ਦਰਜੇ 'ਚ ਹੋਏ ਨੇ, ਉਹ ਆਪਣੇ ਆਪਣੇ ਛੁਟਕਾਰਾ ਤਾਂ ਨਾ ਹੋਇਆ ਉਹਨਾਂ ਦਾ, ਜਿਹੜੇ ਉੱਪਰ ਗਏ ਨੇ ਰੂਹਾਨੀ ਫਕੀਰ, ਉਹਨਾਂ ਦੀ ਕਾਲ ਨੇ ਸੁਣਨੇ ਨਹੀਂ ਦਿੱਤੀ। ਕਬੀਰ ਸਾਹਿਬ ਜਿਸ ਵਕਤ ਆਏ ਪਹਿਲਾਂ ਤਾਂ ਉਹਨਾਂ ਦੇ ਪਿੱਛੇ ਨਾ ਕੋਈ ਲੱਗਿਆ, ਪਹਿਲਾਂ ਤੁਸੀਂ ਹੁਣ ਰਿਕਾਰਡ ਛੱਪੇ ਪਏ ਨੇ, ਕਿਹਾ ਕਿ ਸਿਕੰਦਰ ਲੋਧੀ ਕੋਲ ਗਏ ਮੁਸਲਮਾਨ ਤੇ ਪੰਡਿਤ ਸਾਰੇ ਇਕੱਠੇ ਹੋ ਕੇ, ਕਿ ਕਬੀਰ ਨੇ ਜਿਹੜਾ ਇਹਨੇ ਸਾਰਾ ਕੁਝ ਵਿਗਾੜਤਾ, ਨਾ ਕੁਰਾਨ ਨੂੰ ਮੰਨਦਾ, ਨਾ ਵੇਦਾਂ ਨੂੰ ਮੰਨਦਾ, ਨਾ ਕਰਮਾਂ ਧਰਮਾਂ ਨੂੰ ਮੰਨਦਾ, ਨਾ ਕਿਸੇ ਹੋਰ ਨੂੰ ਮੰਨਦਾ, ਇਹਨੇ ਸਾਰੇ ਉਜਾੜਤਾ, ਬੇੜੇ ਗਰਕ ਕਰਤਾ, ਅਸੀਂ ਲਿਆਓ ਵੇ ਉਹਨੂੰ ਦਿਓ ਫਾਂਸੀ, ਸੋਚ ਲਓ ਲਿਆਓ ਦਿਓ ਫਾਂਸੀ, ਕਦੇ ਨੂੰ ਗੰਗਾ ਸਿੱਟਿਆ, ਕਦੇ ਸ਼ਰਾਬ ਪਲਾ ਕੇ ਹਾਥੀ ਦੇ ਅੱਗੇ ਸਿੱਟਿਆ, ਕਦੇ ਕੁਛ ਕੀਤਾ, ਸੋਚੋ ਗੁਰੂ ਨਾਨਕ ਸਾਹਿਬ ਨੂੰ ਕੁਰਾਈਆ ਕੁਰਾਈ ਦੱਸਦੇ ਰਹੇ। ਸੋਚੋ ਕਬੀਰ ਸਾਹਿਬ ਕਹਿੰਦੇ ਤੇ ਜਦ ਅਸੀਂ ਆਏ ਜਾਂ ਹੋਰ ਨਾ ਕੋਈ ਪੇਸ਼ ਚੱਲੀ ਤਾਂ ਚਾਰ ਕਬੀਰ ਕਾਲ ਨੇ ਬਣਾ ਕੇ ਬਿਠਾ ਦਿੱਤੇ, ਤੁਸੀਂ ਕਬੀਰ ਵੀਰ ਕਰੋ। ਜਦ ਤੁਹਾਡੇ ਕੋਲ ਆਉਣਗੇ ਤੁਸੀਂ ਉਹ ਕਹਿਣਗੇ ਵੀ ਇੱਥੇ ਤਾਂ ਕਬੀਰ ਕਬੀਰ ਲੱਗੀ ਪਈ ਹੈ, ਤਾਂ ਉਹਨਾਂ ਰਸਤੇ ਉਲਟਾ ਦਿਓ, ਹੋਰ ਪਾਸੇ ਲਾ ਦਿਓ, ਅਸਲੀ ਚੀਜ਼ ਛੱਡ ਦੇਣ, ਅਸਲੀ ਭਗਤੀ 'ਚ ਨਾ ਆਉਣਾ। ਇਹ ਹੁੰਦੀ ਆਈ ਹੈ, ਇੱਕ ਨਹੀਂ ਹਰ ਦਫ਼ਾ ਹੁੰਦੀ ਆਈ ਹੈ। ਗੁਰੂ ਨਾਨਕ ਸਾਹਿਬ ਵਕਤ ਗੁਰੂ ਨਾਨਕ ਸਾਹਿਬ ਕਾਲ ਪੁਰਖ ਆਇਆ, ਕਦੇ ਵਾਸਤੇ ਆਇਆ? ਸਾਨੂੰ ਕੱਢਣ ਵਾਸਤੇ। ਸੋਚੋ ਇਸ ਵਾਸਤੇ ਆਇਆ, ਜਿਹੜੇ ਜਿਹੜੇ ਕੋਲ ਰਹੇ ਨਿਕਲਦਾ ਤਾਂ ਅਖੀਰ ਤੱਕ ਤਾਂ ਕੋਈ ਪਹੁੰਚਦਾ, ਕੋਈ ਕਿਸੇ ਦਰਜੇ 'ਚ, ਕੋਈ ਕਿਸੇ ਦਰਜੇ 'ਚ, ਲੈ ਸਾਰਿਆਂ ਨੂੰ ਜਾਂਦੇ ਹੌਲੀ ਹੌਲੀ, ਚਾਹੇ ਜਨਮ ਲੱਗ ਜਾਣ। ਇਹ ਧਰਮਦਾਸ ਸੀ ਕਬੀਰ ਸਾਹਿਬ, ਬਸ 8 ਜਨਮਾਂ 'ਚ ਲੈ ਗਏ। ਗੁਰੂ ਨਾਨਕ ਸਾਹਿਬ ਦਾ ਜੀਵ ਖੋਟੇ ਕਰਮ ਕਰਨ ਲੱਗ ਗਿਆ, ਨਰਕਾਂ 'ਚ ਗਿਆ, ਫਿਰ ਵੀ ਉਹਨੂੰ ਕੱਢ ਕੇ ਲਿਆ, ਪਰ ਉਹਨੂੰ ਛੱਡਦੇ ਨਹੀਂ, ਜਿਹਨੂੰ ਪਕੜ ਲੈਣ। ਉਹ ਤਾਕਤ ਅਲੱਗ ਹੈ,
ਉਹ ਤਾਕਤ ਲੱਗ ਗਿਆ ਤੇ ਲੋਕੀ ਤੇ ਪਰੇ ਦੀ ਉਹ ਛੱਡਦੀ ਨੀ ਫਿਰ ਕਿਸੇ ਨੂੰ ਜਿਹਨੂੰ ਇੱਕ ਦੋ ਪਕੜ ਲਏ ਅੱਠ ਜਨਮਾਂ ਚ ਲੈ ਗਿਆ ਗੁਰੂ ਨਾਨਕ ਸਾਹਿਬ ਜੀਵ ਨਰਕਾਂ ਚ ਗਿਆ ਉੱਥੋਂ ਵੀ ਕੱਢ ਕੇ ਲਿਆ ਛੱਡਿਆ ਤਾਂ ਨਾ ਛੱਡਦੀ ਤਾਂ ਨਹੀਂ ਪਰ ਦੇਰ ਲੱਗਦੀ ਹੈ ਹੁਣ ਕੋਈ ਪਹੁੰਚਦਾ ਗੁਰੂ ਅੰਗਦ ਸਾਹਿਬ ਤਿਆਰ ਹੋਏ ਜੇ ਤਿਆਰ ਹੋਏ ਤਾਂ ਉਹ ਕਹਿ ਗਏ ਵੀ ਗੁਰੂ ਅੰਗਦ ਸਾਹਿਬ ਨੂੰ ਗੁਰਾਈ ਦਿੱਤੀ ਹੈ ਇਹ ਤੁਹਾਡਾ ਕੰਮ ਕਰਨਗੇ ਹੁਣ ਜਿਹੜੇ ਨਾਲ ਰਹਿੰਦੇ ਸੀ ਉਹ ਕਹਿੰਦਾ ਮੈਂ ਘੱਟਾਂ ਉਹ ਕਹਿੰਦਾ ਮੈਂ ਘੱਟਾਂ ਦੇਖ ਲਓ ਮੈਂ ਇਹਨੇ ਮਾਰ ਛੱਡੀ ਸਾਰੀ ਦੁਨੀਆ ਅਸੀਂ ਕਹਿੰਦੇ ਹਾਂ ਹੁਣ ਵਿੱਚ ਆਇਆ ਹੁਣ ਵਿੱਚ ਗਿਆ ਹੁਣ ਜੰਮਿਆ ਹੁਣ ਵਿੱਚ ਮੋਇਆ ਇਹ ਵੱਡੀ ਬਲਾ ਹੈ ਫਿਰ ਧੱਕੇ ਕਿਹਨੇ ਦਿੱਤੇ ਗੁਰੂ ਨਾਨਕ ਸਾਹਿਬ ਦੇ ਲੜਕਿਆਂ ਨੇ ਸੰਗਤ ਨੇ ਦਿੱਤੇ ਉਹ ਦੂਜੀ ਜਗ੍ਹਾ ਜਾ ਕੇ ਬੈਠੇ ਵਿਚਾਰੇ ਉਹ ਨਿਮਰਤਾ ਵਾਲੇ ਹੁੰਦੇ ਨੇ ਹੁਣ ਜੇ ਉਹ ਨਾ ਨਿਮਰਤਾ ਰੱਖਣ ਤਾਂ ਸਾਨੂੰ ਕੀ ਸਿਖਾਉਣ ਜੇ ਉਹ ਨਾ ਨਿਮਰਤਾ ਰੱਖਣ ਸਾਨੂੰ ਕੀ ਸਿਖਾਉਣ ਜੇ ਗੁਰੂ ਅੰਗਦ ਸਾਹਿਬ ਨੇ ਗੁਰੂ ਅਮਰਦਾਸ ਨੂੰ ਹੁਕਮ ਦਿੱਤਾ ਤਾਂ ਉਹਨਾਂ ਦੇ ਲੜਕਿਆਂ ਨੇ ਧੱਕੇ ਦਿੱਤੇ ਲੱਤਾਂ ਮਾਰੀਆਂ ਸੋਚੋ ਉਹਨਾਂ ਦੇ ਲੜਕਿਆਂ ਨੇ ਲੱਤਾਂ ਮਾਰੀਆਂ ਉਹ ਦੂਜੀ ਤੀਜੀ ਜਗ੍ਹਾ ਬੈਠ ਗਏ ਕੱਲ ਉਹਨਾਂ ਨੂੰ ਵੀ ਕੰਮ ਨਹੀਂ ਧਰਨ ਦਿੰਦਾ ਕਿਉਂ ਦੁਨੀਆਂ ਉਜੜ ਜੂ ਫਿਰ ਜੇ ਦੁਨੀਆਂ ਉਜੜ ਜੀ ਆਪਣੇ ਘਰ ਪਹੁੰਚ ਗਏ ਰਾਜ ਕਾਹਤੇ ਕਰੇ ਇੱਥੇ ਦੋ ਸਾਲ ਕੋਈ ਜ਼ਮੀਨ ਪਾਉਂਦਾ ਉਹਨੂੰ ਜ਼ਮੀਨ ਨਹੀਂ ਛੱਡਦਾ ਉਹ ਕਿਵੇਂ ਛੱਡੇ ਸੋਚੋ ਇਹ ਮਨ ਉਹਦਾ ਏਜੰਟ ਹੈ ਕੱਲ ਦਾ ਹੋਰ ਕੋਈ ਕੰਮ ਨਹੀਂ ਇਹਨੂੰ ਇਹਨੂੰ ਜੇ ਇਹ ਕੋਈ ਕੰਮ ਹੈ ਕਿਆ ਜੀਵ ਨੂੰ ਫਰਮਾਉਣਾ ਤੇ ਪਟਕਾਉਣਾ ਸਿੱਧੇ ਰਸਤੇ ਨਾਲ ਪੈਣ ਦੇਣਾ ਬਸ ਜਾਂ ਤਾਂ ਵਿਸ਼ੇ ਵਿਕਾਰਾਂ ਜਾਂ ਉਹ ਭਗਤੀ ਕਰੇ ਜਿਹੜੀ ਉਹਦੇ ਦਾਇਰੇ ਦੀ ਹੈ ਕਬੀਰ ਸਾਹਿਬ ਨੇ ਲਿਖਿਆ ਇੱਕ ਜਗ੍ਹਾ ਆਏ ਜੀਰਾ ਤੂੰ ਅਮਰ ਲੋਕ ਕੋ ਆਏ ਬੜੇ ਬਸ ਕਾਲ ਹੋ ਫਿਰ ਉਹਨੇ ਕਿਹਾ ਵੀ ਕਿਸ ਤਰ੍ਹਾਂ ਫਸੇ ਹੋ ਜੋਗ ਜਾਪ ਨੇਮ ਵਰਤ ਪੂਜਾ ਬਹੁ ਪ੍ਰਪੰਚ ਪਸਾਰਾ ਹੋ ਜੈਸੇ ਬਦਿਕ ਉਹ ਟਾਟੀ ਕੇ ਦੇਵ ਸਵਾਚੇ ਸਿਆਰਾ ਹੋ ਕਹਿੰਦੇ ਜਿਸ ਤਰ੍ਹਾਂ ਇੱਕ ਸ਼ਿਕਾਰੀ ਹੈ ਇੱਕ ਸ਼ਿਕਾਰੀ ਹੈ ਜਾਲ ਪਾ ਕੇ ਦਾਣੇ ਥੱਲੇ ਪਾ ਦਿੰਦਾ ਜਾਨਵਰ ਆਉਂਦਾ ਖਾਣ ਨੂੰ ਉਲਟਾ ਫਸ ਜਾਂਦਾ ਅਸੀਂ ਸਮਝਦੇ ਹਾਂ ਜੋਗ ਜਾਪ ਦੇ ਵਿੱਚ ਬਟ ਨੇਮ ਵਰਤ ਪੂਜਾ ਚ ਸਾਡਾ ਛੁਟਕਾਰਾ ਹੋਵੇ ਉਲਟਾ ਫਸ ਗਿਆ ਬੰਧਨਾ ਚ ਜਿੰਨੇ ਕਰਮ ਧਰਮ ਨੇ ਸਭ ਇਹਦੇ ਵਾਸਤੇ ਹੱਥ ਕੜੀਆਂ ਨੇ ਕਰਮ ਧਰਮ ਸਭ ਬੰਧਨਾ ਪਾਪ ਸੰਬੰਧ ਮਮਤਾ ਮੋਹ ਸੰਬੰਧਨਾ ਪੁੱਤ ਪਵਿੱਤਰ ਸੋ ਧਨ ਜਾਂ ਦੇਖਾਂ ਤਾਂ ਜੂਰੀ ਮਾਇਆ ਕਾ ਸੰਬੰਧ ਨਾਨਕ ਸੱਚੇ ਨਾਮ ਬਿਨ ਵਰਤਨ ਵਰਤੇ ਹਨ ਇਹ ਛੁਟਕਾਰੇ ਵਾਲੀ ਸੱਚੇ ਨਾਮ ਦੀ ਕਹਿ ਲਓ ਸ਼ਬਦ ਗੁਰੂ ਦੀ ਕਹਿ ਲਓ ਇਹ ਭਗਤੀ ਹੈ ਇਹਦੇ ਵਿੱਚ ਸ਼ਾਂਤੀ ਹੈ ਇਹਦੇ ਵਿੱਚ ਅੰਮ੍ਰਿਤ ਹੈ ਇਹਨੇ ਹੁਣ ਸ਼ਬਦ ਗਾਇਆ ਸੀ ਪੀ ਲੇ ਪਿਆਲਾ ਹੋ ਮਤਵਾਲਾ ਇਹ ਵਕਤ ਹੈ ਪਿਆਲਾ ਪੀਣ ਦਾ ਪੜ੍ਹਦੇ ਰੋਜ਼ ਹਾਂ ਦੋ ਵਕਤ ਪੜ੍ਹਦੇ ਹਾਂ ਕਿਆ ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰੂ ਮੈਂ ਪਾਇਆ ਸਹਿ ਸਿੱਧੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਪਰ ਸ਼ਬਦ ਗਾ ਬਣਾਈਆਂ ਕਿ ਮੈਂ ਐਸਾ ਆਨੰਦ ਹਾਸਿਲ ਕੀਤਾ ਕਿ ਅੰਦਰ ਸਤਿਗੁਰੂ ਨੂੰ ਪਾ ਲਿਆ ਕਿੱਥੇ ਪਾਇਆ ਸਹਿ ਸੱਚੀ ਸਹਿਜ ਅਵਸਥਾ ਚ ਉਹ ਹੈ ਕਿੱਥੇ ਤ੍ਰਿਲੋਕੀ ਤੇ ਪਾਰ ਚੌਥੇ ਲੋਕ ਚ ਤ੍ਰੈ ਗੁਣਾ ਮੈਂ ਸਹਿ ਨਾ ਪਾਈਏ ਤ੍ਰੈ ਗੁਣ ਪਰਮ ਭੁਲਾਏ ਪੜੀਏ ਗੁਣੀਏ ਕਿੱਥੇ ਮੁੰਡੋ ਕੁੱਥਾ ਜਾਏ ਚੌਥੇ ਪਦ ਮੈਂ ਸਹਿਜਾ ਗੁਰੂ ਪੱਲੇ ਪਾਏ ਆਨੰਦ ਭਿਆ ਮੇਰੀ ਮਾਇਆ ਸਤਿਗੁਰੂ ਮੈਂ ਪਾਇਆ ਸਤਿਗੁਰੂ ਮੈਂ ਪਾਇਆ ਸਹਿ ਸਿੱਧੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾ ਬਣਾਈਆਂ ਉੱਥੇ ਅਜੀਬ ਰਾਗ ਹੁੰਦੇ ਪਏ ਨੇ ਪਰੀਆਂ ਨੱਚਦੀਆਂ ਪਏ ਨੇ ਅਜੀਬ ਖੇਲ ਆ ਉਹ ਦੇਖਣ ਵਾਲਾ ਹੈ ਪੜ੍ਹਨ ਵਾਸਤੇ ਤਾਂ ਨਹੀਂ ਬਈ ਤੁਸੀਂ ਵੀ ਹਾਸਿਲ ਕਰੋ ਜਿਮ ਜਿਮ ਵਰਸੇ ਅੰਮ੍ਰਿਤ ਧਾਰਾ ਮਨ ਪੀਵੇ ਸੁਣ ਸ਼ਬਦ ਵਿਚਾਰ ਸੋਚੋ ਅੰਮ੍ਰਿਤ ਸਾਹਿਬ ਦੇ ਅੰਦਰ ਵਸਦਾ ਪਿਆ ਜਦ ਤੱਕ ਉਹ ਨੀ ਪੀਂਦਾ ਨੀ ਸ਼ਾਂਤੀ ਨੇ ਜਨਮ ਮਨ ਦੇ ਬੰਦਾ ਨੀ ਛੁੱਟ ਸਕਦੇ ਇਹਨਾਂ ਨੂੰ ਸ਼ਾਂਤੀ ਨੀ ਆ ਸਕਦੀ ਮਨ ਕਾਬੂ ਨੀ ਆ ਸਕਦਾ ਇੱਕੋ ਚੀਜ਼ ਹੈ ਮਨ ਨੂੰ ਕਾਬੂ ਕਰਨ ਦੇ ਕਿਆ ਉਹ ਅੰਮ੍ਰਿਤ ਨਾਮ ਦਾ ਸ਼ਬਦ ਦਾ ਉਹਦੇ ਅੰਦਰ ਹੈ ਨੌ ਨੇ ਤਾਂ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੈਂ ਉਸਕਾ ਵਿਸਰਾਮ ਸੋਚੋ ਅੰਮ੍ਰਿਤ ਇੱਕੋ ਸ਼ਬਦ ਹੈ ਨਾ ਗੁਰਮੁਖ ਪਾਇਆ ਉਹ ਸ਼ਾਂਤੀ ਦੇਣ ਵਾਲਾ ਹੈ ਬਾਕੀ ਕੋਈ ਸ਼ਾਂਤੀ ਦੇਣ ਵਾਲਾ ਨਹੀਂ ਤਾਂ ਫਿਰ ਚੁਰਾਸੀ ਭਟਕਦਾ ਫਿਰ ਉਹ ਬੇਸ਼ੱਕ ਕਰ ਸਾਰੀਆਂ ਦੁਕਾਨਾਂ ਸਤਿਗੁਰੂ ਨੇ ਖੋਲ ਛੱਡੀਆਂ ਨੇ ਕੋਈ ਨੀ ਛੱਡੀ ਇੱਥੇ ਦੇਖੋ ਸਾਰੀਆਂ ਦੁਕਾਨਾਂ ਨੇ ਸ਼ਹਿਰ ਦੇ ਵਿੱਚ ਕਿਤੇ ਸਬਜ਼ੀ ਖਰੀਦ ਲਓ ਕਿਤੇ ਆਟਾ ਖਰੀਦ ਲਓ ਕਿਤੇ ਕੱਪੜਾ ਖਰੀਦ ਲਓ ਕਿਤੇ ਸੋਨਾ ਚਾਂਦੀ ਖਰੀਦ ਲਓ ਕਿਤੇ ਹੋਰ ਹੀਰੇ ਜਵਾਹਰਾਤ ਖਰੀਦ ਲਓ ਅੰਦਰ ਵੀ ਇਸੇ ਤਰ੍ਹਾਂ ਸਭ ਕੁਛ ਇਹਦੇ ਅੰਦਰ ਰੱਖਿਆ ਮਾਲਕ ਨੇ ਅੰਦਰ ਵੀ ਇਸੇ ਤਰ੍ਹਾਂ ਹੀ ਹੈ ਸ਼੍ਰੀ ਸਾਹਿਬ ਨੇ ਲਿਖਿਆ ਯਾ ਘਟ ਪਿੱਤਰ ਦੇਵੀ ਦੇਵਾ ਯਾਹੀ ਮੈਂ ਠਾਕੁਰ ਦੁਆਰਾ ਯਾ ਘਟ ਪਿੱਤਰ ਕਾਸ਼ੀ ਮਥੁਰਾ ਯਾਹੀ ਮੈਂ ਗੜ ਗੜ ਨਾਰਾ ਯਾ ਘਟ ਪਿੱਤਰ ਆਏ ਲੇ ਥੈ ਰਾਮ ਕ੍ਰਿਸ਼ਨ ਅਵਤਾਰਾ ਕਹਿ ਕਬੀਰ ਸੁਣੋ ਅਬਦੂ ਯਾਹੀ ਮੈਂ ਗੁਰੂ ਹਮਾਰਾ ਸਾਰੇ ਜਿਹੜੀ ਅੰਦਰ ਭਗਤੀ ਕਰੇ ਉਹ ਵੀ ਅੰਦਰ ਆ ਇਹ ਤਾਂ ਅੰਦਰ ਗਿਆ ਹੀ ਨਾ ਕ੍ਰਿਸ਼ਨ ਭਗਵਾਨ ਨੇ ਲਿਖਿਆ ਸੋਚੋ ਜਦ ਬਰਾੜ ਸੁਣ ਦਿਖਾਇਆ ਗੀਤਾ ਚ ਫੋਟੋ ਲੱਗੀ ਪਈ ਆ ਦੇਵੀ ਦੇਵਤੇ ਅੰਦਰ ਦਿਖਾਇਆ ਉਹ ਕਦ ਦੇਖੋਗੇ ਸੋਚੋ ਉਦੋਂ ਨੇ ਕਿਹਾ ਕ੍ਰਿਸ਼ਨ ਭਗਵਾਨ ਨੂੰ ਪੜ੍ਹ ਕੇ ਦੇਖੋ ਕਿਆ ਕਿ ਮੈਨੂੰ ਆਪਣੇ ਪਰਮ ਪਦ ਲੈ ਜਾ ਆਪਣੇ ਧਾਮ ਉਹਨੇ ਕਿਹਾ ਪਹਿਲਾਂ ਅਭਿਆਸ ਕਰ ਫਿਰ ਜਾ ਸਕਦਾ ਉਹ ਅਭਿਆਸ ਵਾਲੀ ਗੱਲੇ ਛੱਡਤੀ ਸਾਰਿਆਂ ਨੇ ਸੋਚੋ ਅਭਿਆਸ ਵਾਲੀ ਗੱਲੇ ਛੱਡਤੀ ਜਦ ਤੱਕ ਅਭਿਆਸ ਨਹੀਂ ਕਰਦਾ ਅੰਦਰ ਨਹੀਂ ਜਾਂਦਾ ਜਦ ਕੁਛ ਨਹੀਂ ਬਣਦਾ ਇਹਦੇ ਸਾਰੀਆਂ ਦੁਕਾਨਾਂ ਖੋਲ ਛੱਡੀਆਂ ਕ੍ਰਿਸ਼ਨ ਭਗਵਾਨ ਨੇ ਲਿਖਿਆ ਕਿਆ
ਜਿਹੜਾ ਪੁੱਤਾਂ ਦੀ ਪੂਜਾ ਕਰਦਾ ਪੁੱਤਾਂ ਕੋਲ ਜਾਂਦਾ, ਜਿਹੜਾ ਪਿੱਤਰਾਂ ਦੀ ਕਰਦਾ ਪਿੱਤਰਾਂ ਕੋਲ ਜਾਂਦਾ, ਜਿਹੜਾ ਦੇਵ ਦੇਵਤਿਆਂ ਦੇ ਕਰਦਾ ਦੇਵ ਦੇਵਤਿਆਂ ਕੋਲ ਜਾਂਦਾ। ਲਿਖਿਆ ਨਹੀਂ ਲਿਖਿਆ ਦੇਖ ਲਓ ਪੜ ਕੇ, ਜਿਹਨੇ ਨਰਕਾਂ ਜਾਣਾ ਭੈੜੇ ਜੂਨੀਆਂ ਜਾਣਾ ਬੇਸ਼ੱਕ ਪਿੱਛੇ ਭੋਗੇ ਖੂਬ ਕਰੇ ਐਸ਼ ਕਰੇ। ਕਿਉਂ ਭਾਈ ਜੇ ਪੁੱਤਾਂ ਦੀ ਪੂਜਾ ਕਰਦਾ ਪੁੱਤਾਂ ਕੋਲ ਜਾਣਾ ਬੇਸ਼ੱਕ ਕਰੇ, ਜੇ ਪਿੱਤਰਾਂ ਕੋਲ ਪਿੱਤਰਾਂ ਜਾਣਾ ਤਾਂ ਬੇਸ਼ੱਕ, ਜੇ ਦੇਵੀ ਦੇਵਤਿਆਂ ਕੋਲ ਜਾਣਾ ਤਾਂ ਉਹ ਪੂਜਾ ਕਰ ਲੈ। ਤੇ ਜਿਹੜਾ ਉਹਨੇ ਚਿੰਤਾ ਕਰਦੀ ਕਰਦਾ ਸ਼ਬਦ ਗੁਰੂ ਦੇ ਨਾਮ ਦੀ, ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ ਜਾਗਤ ਜੋਤ ਜਪੇ ਨਿਸਵਾਸਰ ਏਕ ਬਿਨਾ ਮੰਨਿਆ ਇੱਕ ਨਾ ਉਹਨੇ, ਉਹ ਜਾਗਦੀ ਜੋਤ ਜਿਹੜੀ ਸਾਰੇ ਬੰਦੇ ਕੰਮ ਕਰਦੀ ਉਸ ਵਾਰ ਕਿਸੇ ਨਾ ਮੰਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਵਰਤ ਗੋਰ ਮੜੀ ਮਠ ਭੂਲ ਨਾ ਮਾਨੇ, ਤੀਰਥ ਦਾਨ ਦਿਆ ਤਪ ਸੰਜਮ ਏਕ ਬਿਨਾ ਨਹੀਂ ਏਕ ਪਛਾਣੇ। ਪੂਰਨ ਜੋਤ ਜਗੇ ਘੱਟ ਮੇ ਤਾਂ ਖਾਲਸਾ ਤਾਂ ਨਖਲ ਜਾਣੇ, ਤਾਂ ਖਾਲਸਾ ਬਣਦਾ ਜਾਂ ਜੋਤ ਜਗਦੀ ਹੈ। ਉਹ ਨਾਮ ਦੀ ਜੋਤ ਅੰਦਰ ਹੈ ਸਭ ਦੇ, ਰਾਮ ਨਾਮ ਹੈ ਜੋਤ ਸਵਾਈ ਸਤਿਗੁਰ ਮਤ ਘੜ ਲੀਜੇ। ਜਦ ਤੱਕ ਉਹ ਜੋਤ ਪ੍ਰਗਟ ਨਹੀਂ ਹੁੰਦੀ ਜਦ ਤੱਕ ਖਾਲਸਾ ਨਹੀਂ ਬਣਦਾ, ਨਾ ਇਸ ਨਾਥ ਨਹੀਂ ਬਣੇ। ਉਹ ਕਦ ਹੁੰਦਾ ਹੈ? ਉਹ ਨਾਮ ਹੈ ਤਾਂ ਸਾਰੇ ਜ਼ਰੇ ਜ਼ਰੇ ਚ ਹੈ, ਜਿਵੇਂ ਇੱਥੇ ਰੇਡੀ ਦੀਆਂ ਆਵਾਜ਼ਾਂ ਨੇ ਸਾਰੀਆਂ ਨੇ, ਜਦ ਸੁੱਚ ਲਾਓ ਤਾਂ ਸੁਣ ਸਕਦੇ ਹਾਂ। ਇਸ ਤਰ੍ਹਾਂ ਮਾਰਗ ਦੀ ਆਵਾਜ਼ ਸਾਰੀ ਹੈ, ਸ਼ਬਦ ਦੀ ਸ਼ਬਦ ਕਹੋ ਨਾਮ ਕਹੋ, ਉਹਦੇ ਸੁਣਨ ਦਾ ਜ਼ਰੀਏ ਦੇ ਅੰਦਰ ਹੈ। ਇਹ ਸਤਿਗੁਰੂ ਦੀ ਸੇਵਾ ਹੈ, ਉਹਨੂੰ ਸੁਣਨਾ। ਅਸੀਂ ਰੋਜ਼ ਪੜ੍ਹਦੇ ਹਾਂ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਬੰਧਨ ਤੋੜੇ ਮੁਕਤ ਹੋਏ ਸੱਚ ਰਹਿ ਸਮਾਏ। ਕਿਆ ਬੰਧਨ ਕਿਹੜੇ? ਤਨ ਦਾ, ਮਨ ਦਾ, ਧਨ ਦਾ, ਲੋਕ ਲਾਜ ਦਾ, ਸਾਰੇ ਬੰਧਨ ਤੋੜੇ। ਜੜ ਚੇਤਨ ਦੀ ਗੱਠ ਖੋਲੇ, ਖਿਆਲ ਨੂੰ ਅੱਖਾਂ ਦੇ ਪਿੱਛੇ ਇਕੱਠਾ ਕਰੇ, ਤੇ ਫਿਰ ਉਹ ਅੱਖ ਖੁੱਲਦੀ ਹੈ, ਫਿਰ ਉਹ ਸ਼ਬਦ ਨਾਲ ਤੁਲ ਪੈਂਦਾ, ਫਿਰ ਉਹ ਅੰਦਰਲੇ ਕੰਨ ਖੁੱਲਦੇ ਨੇ, ਫਿਰ ਇਹ ਸੁਣ ਸਕਦਾ ਹੈ। ਉਹ ਇਹਦੇ ਘਰ ਦਾ ਰਸਤਾ ਹੈ। ਸ਼ਬਦ ਮਿਲੇ ਤਾਂ ਹਰ ਮਿਲੇ ਸੇਵਾ ਪਰ ਸਭ ਥਾਏ, ਸੁਰਤ ਸ਼ਬਦ ਮੇ ਰਾਖੀਏ ਤਾਂ ਪਹੁੰਚੇ ਦਰਬਾਰ, ਕਹਿ ਕਬੀਰ ਤਾਂ ਦੇਖੀਏ ਬੈਠਾ ਪੁਰਸ਼ਮਾਨ। ਜੀ ਮੁਸਲਮਾਨ ਕਾਜੀ ਰੁਕਨਦੀਨ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਉੱਪਰ ਖਾਸੇ ਮਹਿਲ ਦੇ ਦੇਵੇ ਬਾਂ ਖੁਦਾ ਹੈ, ਸੁੱਤੇ ਬਣ ਨਾ ਸੁਣ ਸਕੇ ਰਿਹਾ ਖੁਦਾ ਜੀ ਦਾ, ਕਿ ਤੇਰੇ ਅੰਦਰ ਮਾਲਕ ਖੁਦ ਆਵਾਜ਼ ਆਉਂਦਾ ਪਿਆ, ਤੂੰ ਆਪ ਚੇਤਨ ਲੈ ਚੱਲਣਾ, ਤੂੰ ਉਹ ਸੁਣਦਾ ਹੀ ਨਹੀਂ ਆਪਣੇ ਮਾਰੀ ਜਾਣਾ, ਇੱਥੇ ਬੰਗ ਦੇ ਜਾਣਾ, ਸਭ ਦੇ ਅੰਦਰ ਉਹ ਬੰਗ ਆਉਂਦਾ ਪਿਆ। ਇਹ ਜੜ ਚੇਤਨ ਦੀ ਗੱਠ ਖੋਲੇ ਇੱਥੇ ਆਵੇ, ਕਿਸੇ ਅਕਸ਼ਿਵ ਨੇਤਰ ਖੋਲੇ ਤਾਂ ਇੱਥੋਂ ਰਸਤਾ ਮਿਲਦਾ, ਤਾਂ ਉਹ ਆਵਾਜ਼ ਸੁਣ ਸਕਦਾ, ਸੋਚ ਲਓ ਤਾਂ ਅੰਮ੍ਰਿਤ ਪੀ ਸਕਦਾ, ਇੱਥੋਂ ਤਾਂ ਸ਼ੁਰੂ ਹੁੰਦਾ। ਇਹਨੂੰ ਕਹਿੰਦੇ ਜ਼ਿੰਦਾ ਮਰਨਾ। ਕਬੀਰ ਸਾਹਿਬ ਕਹਿੰਦੇ ਅਮਨ ਉਲ ਸਨਾਤਨ ਹੁਆ ਤਬ ਜਾਣਿਆ ਜਬ ਜੀਵਤ ਹੁਆ, ਜਦ ਮੈਂ ਜ਼ਿੰਦਾ ਮਰਿਆ ਸਤ ਤੱਕ ਨਾਲ ਤੁਲਕ ਪਿਆ ਜੁੜਿਆ, ਫਿਰ ਮੈਂ ਸਨਾਤਨੀ ਬਣ ਗਿਆ। ਉਹ ਨਾਮ ਦਾ ਤੀਰਥ ਹੈ ਜਿਹੜਾ ਸਭ ਦੇ ਅੰਦਰ ਹੈ, ਮੈਂ ਸਾਫ਼ ਕਰਨ ਵਾਲਾ, 68 ਤੀਰਥ ਨਾਮ ਹੈ ਕਿਲੀਏ ਕੱਟ ਨਾਲ, ਉੱਥੇ ਕੁਦਰਤੀ ਜੋਤਾਂ ਜਗਦੀਆਂ ਪਈਆਂ ਨੇ, ਰਾਗ ਹੁੰਦੇ ਪਏ ਨੇ, ਜਦ ਰਾਗ ਸੁਣਦਾ ਹੈ ਉਹ ਜੋਤ ਦੇਖਦਾ ਹੈ, ਉਹ ਨਾਮ ਦੇ ਤੀਰਥ ਨਹਾਉਂਦਾ ਹੈ, ਫਿਰ ਇਸ ਆਤਮਾ ਸ੍ਰੇਸ਼ਟ ਹੁੰਦੀ ਹੈ, ਪਾਕ ਹੁੰਦੀ ਹੈ, ਫਿਰ ਆਰੀਆ ਬਣਦਾ, ਫਿਰ ਉਹ ਜੋਤ ਨੂੰ ਦੇਖਦਾ, ਫਿਰ ਇਹ ਖਾਲਸਾ ਬਣਦਾ। ਸੋਚ ਲਓ ਇਹਨੇ ਕਿਹਾ ਨਾ ਚੱਲ ਪੈ ਸੱਚੇ ਸੌਦੇ ਵਾਲੇ ਰਾਹ, ਬਾਹਰ ਤਾਂ ਕੂੜ ਹੈ ਕਿਹੜਾ, ਬੋਲੋ ਬਾਹਰ ਤਾਂ ਬਿਲਡਿੰਗਾਂ ਨੇ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਵੈਸਣਾਲ, ਪੜ੍ਹਦੇ ਨਾ ਪੜ੍ਹਦੇ, ਕੂੜ ਵਿੱਚ ਰਹਿ ਗਈ ਸਾਰੀ ਦੁਨੀਆ, ਕੂੜ ਮਿੱਠਾ, ਕੂੜ ਮਾਖਿਓ, ਕੂੜ ਡੋਬੇ, ਕੂੜ ਨਾਨਕ ਖਾਣੇ ਬੇਨਤੀ ਤੁਝ ਵਾਜੋ, ਕੂੜੋ ਕੂੜ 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 ਚ ਬਾਹਰ ਤੋਂ ਫਨਾਏ, ਉਹ ਸੱਤ ਤੱਕ ਦੇ ਇੱਥੋਂ ਸ਼ੁਰੂ ਹੁੰਦੀ, ਇੱਥੇ ਆਵੇ ਤਾਂ ਸੱਚੇ ਸੌਦੇ ਦਾ ਰਾਹ ਹੁੰਦਾ ਸ਼ੁਰੂ, ਬਾਹਰ ਨਹੀਂ। ਉਹ ਨਾਮ ਨੂੰ ਪ੍ਰਗਟ ਕਰਨਾ ਇਹਦਾ ਨਾਮ ਸੱਚਾ ਸੌਦਾ ਹੈ, ਸੱਚਾ ਸੌਦਾ ਹਰ ਨਾਮ ਹੈ, ਸੱਚ ਵਪਾਰਾ ਰਾਮ, ਗੁਰਮਤੀ ਹਰ ਨਾਮ ਬਣ ਗਿਆ ਤੇ ਮੁੱਲ ਫਾਰਾ ਰਾਮ, ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸੱਚਾ ਸੌਦਾ ਹਰ ਸੱਚ ਰਤਨੀ ਪੂਰੇ ਭੰਡਾਰ। ਉਹੀ ਬਾਣੀ ਹੈ, ਉਹੀ ਗੁਰੂ ਹੈ, ਉਹੀ ਸ਼ਬਦ ਹੈ, ਉਹੀ ਨਾਮ ਹੈ, ਉਹਨੂੰ ਪ੍ਰਗਟ ਕਰਨਾ ਇਹਦਾ ਨਾਮ ਸੱਚਾ ਸੌਦਾ ਹੈ, ਗੱਲਾਂ ਦਾ ਨਾਮ ਸੱਚਾ ਸੌਦਾ ਨਹੀਂ, ਬਾਹਰ ਦਾ ਸਾਰਾ ਕੂੜ ਹੈ। ਇਹਦੇ ਕਿਸਮ ਦੇ ਸਕੂਲ ਨੇ, ਸੋਚ ਲਓ ਫਕੀਰਾਂ ਨੇ ਅੱਡੇ ਲਾਏ, ਅਗਰ ਕਿਤੇ ਬੈਠ ਕੇ ਪ੍ਰਚਾਰ ਕਰਨਾ ਹੀ ਹੈ, ਉੱਥੇ ਕੋਈ ਸ਼ਾਂਤੀ ਆਉਂਦੀ ਸੀ, ਭਗਤੀ ਭਾਵ ਦੀ ਲਹਿਰਾਂ ਸੀ, ਸੋਚ ਲਓ ਜੇ ਕਿਤੇ ਰੂੜੀਆਂ ਪਈਆਂ ਨੇ ਉੱਥੇ ਕੋਲ ਚ ਨੰਘੋ ਕੇ ਬਦਬੂ ਆਊਗੀ, ਜੇ ਬਗੀਚਾ ਹੈ ਉੱਥੇ ਖੁਸ਼ਬੂ ਆਊਗੀ, ਦੇਖ ਲਓ ਇਸੇ ਤਰ੍ਹਾਂ ਉੱਥੇ ਭਗਤੀ ਭਾਵ ਦੇ ਲੈਣ ਸ਼ਾਂਤੀ ਆਉਂਦੀ ਸੀ, ਬਸ ਇੰਨਾ ਕੁ ਫਰਕ ਹੈ। ਮਗਰ ਅਸਲੀ ਅੰਦਰ ਆ, ਜਦ ਤੱਕ ਅੰਦਰ ਨਹੀਂ ਜਾਂਦਾ ਜਦ ਤੱਕ ਕੁਛ ਨਹੀਂ ਬਣਦਾ, ਬਾਹਰ ਗੱਲਾਂ ਹੀ ਗੱਲਾਂ ਨੇ, ਸਾਰੀ ਦੁਨੀਆਂ ਗੱਲਾਂ ਗੱਲਾਂ ਚ ਰਹਿ ਗਈ, ਕੁਛ ਨਹੀਂ ਬਣਦਾ। ਗੁਰੂ ਨਾਨਕ ਸਾਹਿਬ ਨੂੰ ਹੋਰ ਫਕੀਰਾਂ ਨੂੰ ਬਾਬ ਨੇ ਚੱਕੀ ਤੇ ਬਿਠਾਇਆ, ਜਿਹੜੇ ਰਾਮ ਦੇ ਪੁਜਾਰੀ ਸਨ ਰਾਮ ਨੂੰ ਧਿਆਇਆ, ਕ੍ਰਿਸ਼ਨ ਦੇ ਸੀ ਕ੍ਰਿਸ਼ਨ ਨੂੰ ਧਿਆਇਆ, ਸੋਚ ਲਾ ਗੁਰਖ ਦੇ ਸੀ ਗੁਰਖ ਨੂੰ ਧਿਆਇਆ, ਸ਼ਿਵ ਦੇ ਸੀ ਸ਼ਿਵ ਨੂੰ ਧਿਆਇਆ, ਕੋਈ ਨੇੜੇ ਆਇਆ? ਜਿਹਨੇ ਇਸ ਨੂੰ ਖੁਸ਼ ਕੀਤਾ ਸੀ ਗੁਰੂ ਨਾਨਕ ਸਾਹਿਬ ਨੇ ਆਪੇ ਚੱਕੀਆਂ ਚੱਲਣ ਲੱਗ ਗਈਆਂ, ਬਸ ਮਾਲਕ ਦਰਗਾਹ ਚ ਉਹਨੂੰ ਪੁੱਛਦਾ ਜਿਹੜਾ ਕੁਛ ਕਰਦਾ ਗੱਲਾਂ ਵਾਲਾ, ਨਾ ਗੱਲਾਂ ਨਾਲ ਬਣੇ ਫਿਰਦੇ ਸਾਰੇ, ਨਾ ਕੋਈ ਸਨਾਤਨੀ ਬਣਿਆ, ਨਾ ਕੋਈ ਆਰੀਆ ਬਣਿਆ, ਨਾ ਕੋਈ ਰਾਧਾ ਸਵਾਮੀ ਬਣਿਆ, ਨਾ ਕੋਈ ਨਾਮਧਾਰੀ ਬਣਿਆ, ਨਾ ਕੋਈ ਸੱਚੇ ਸੌਦੇ ਵਾਲਾ ਬਣਿਆ, ਜਿਹੜਾ ਅੰਦਰ ਜਾਵੇ ਉਹ ਬਣਦਾ, ਬਾਕੀ ਕੋਈ ਨਹੀਂ ਬਣਦਾ, ਜੇ ਬਣ ਗਿਆ ਤਾਂ ਸਭ ਕੁਛ ਨਹੀਂ, ਕੁਝ ਵੀ ਨਹੀਂ, ਸੋਚ ਲਓ। ਹਾਂ ਨਹੀਂ ਤਾਂ ਸਾਰੀ ਦੁਨੀਆਂ ਕਰਮ ਦੇ ਜਾਲ ਚ ਫਸੀ ਪਈ ਹੈ, ਸੁਣੋ ਕਿਵੇਂ ਫਸੀ ਹੈ। ਫਕੀਰਾਂ ਦੀ ਕਿਸੇ ਸੁਣੀ ਨਾ, ਦਾਦੂ ਪਿੜਦਾ ਪਿੜਦਾ ਗਿਆ, ਕਿਆ ਦਾਦੂ ਕਹਿ ਪੁਕਾਰੀ ਕੋਈ ਮਾਨੇ ਨਾ ਹੀ ਹਮਾਰੀ,
पंडित काजी वेद कतेबे पटपट मुगे लवारी वह तीर्थ वह हज को जाते बूढ़े भगल धारी ईसाई सब धोखा खाया पढ़न जील बेचारी हिंदू तुर्क ईसाई तीनों कर्म धर्म पचारी नूर धूर खुदा हम पाया उतरे भौजल पारी के कोई कर्मज फसया कोई तर्मज फसया कोई किते फसया किते फसया कहना मेरे को सुनता नहीं मैं नूर धूर खुदा देखे मैं कहना आओ तुम भी देखो कोई देखता नहीं कोई आंदा ही नहीं विशन साफ लिखे है जुगन जुगन हम आए जनाई जुगन जुगते वो ताकत आंदी है जुगन जुगन हम आए जनाई कोई कोई हंस मारा हूं कह कबीर धुर पहुंचाऊ सतपुरुष दरबार जरा कहते कोई कोई जिरा सा तुलक पिया जिरा तुलक पिया लै गए सोचो जिरा तुलक पिया लै गए बाकी इस दिन दुनिया रही निंदा ही करती रही किसी ने फायदा ना उठाया सुनो पलट साहब कहते ने हां कीमती जन्म सी जिदे वास्ते देवी दस्ते तरसते पे ने मुसलमान ने किताबा जाया है कि खुदा ने आदमी बना के फरिश्तिया क्या देवी देवते ने हुक्म दिता कि सीधा करो सब उच्ची जून है क्यों उच्ची जून है लख 84 जून सवाई मानस को प्रभु की वड्याई क्या वड्याई इस मार्ग की प्राप्ति कर सकता होर नहीं हो किसी जून च नहीं कर सकता इस पौड़ी ते जो नर चुके सो आए जाए दुख पाए ना फिर गधे घोड़े बनता फिर बेशक बने हाँ हाँ जी कहने जिस तरह चने के नाल कुणा भी पीसा जाता है बस चंगे माड़े कर्म वाले सब पीसे जाते हैं इतने लोग तक जिन्हें जीव ने कर्म जाल फसे पे ने ये खुशिया भी कर्म चंगे कर्म करी जा छुटकारा जी नहीं हिंदा कर्मे कर्म काटे नहीं कर्मे कर्म न जाई कर्मे कर्म छुटे नहीं कर्मे कर्म बनाई ने कर्म हुंदा सोने कर्म ही जो शब्द विचारे जेड़ा मेरे शब्द गुरु तल्लुक जोड़े ने कर्म ही बन सकता वो कर्म कटने वाला बस कोई कटने वाला नहीं ना कोई गुरु कटने वाला बाहर ना कोई होर कटने वाला कबीर साहब का शब्द सी हुणे क्या पीले प्याला हो मतवाला प्याला अमीर अस्कारे पाप उन भुगतन को आया सोचो जेड़े असी ये साढ़े जेड़े शरीर ने यह पापा पुना दे बने बने इस काय अंदर पाप हों भाई दोवे मिलके सृष्ट पाई दोवे मार जाए एक घर आवे गुरमत सहज संभालनी है इन्हें परे निकले पाप अर्पण से जिन्हें साढ़े शरीर ने यह पाप पुना दे किमें कोई अन्ना है कोई काना है सोचो किसी सेहत चंगी है किसी माड़ी है किसी किते दाग है किसी किते दाग है कोई काला है कोई गोरा है एक कर्मा के हिसाब ने कोई जमदे है इतने फोड़े होंगे ने कई ने कई ने कोई बीमारी लगी है जमदे नहीं वह पुराने कर्म ने यह भुगतने ने यह भुगते बगैर छुटकारा नहीं अपना किया आप ही पावे प्रा लभ दो नाम कहावे सुख दुख पूर्व जन्म के किए सो जाने जिन दाता दिए किसको दोस्त है तू प्राणी सब अपना किया करारा है यह तो भुगतने पैने कहते तो भुगतला जिन्हें जिसे सारे पुन होंगे ने सुरग चला जाता जिसे सारे पाप होंगे नरक चला जाता जिसे कुछ पुन होंगे ने कुछ पाप होंगे ने इस दुनिया च आ जाता जे पुन ज्यादा ने पाप थोड़े ने तो जरा सुखी जीवन बतीत कर जाता जे चंगे कर्म थोड़े ने पाप बहुते ने तो दुखी जीवन बतीत कर जाता यह कर्म का सिलसिला तू भुगतला है अगे न छुटकारे का बंदोबस्त कर ताकि फिर ना इतने आना पवे इतना दुख सब सहे पर डराते फिर तेरे जाए कर्म से लपटाते देखी देखा पड़े आपसे आप करावे तेरे से जो बचे जिधर पेड़ तुर पे सारी तुर पे यही हाल साडा है रीता कम अजे साड़ी आ रही साड़ी आ रही साड़ी आ रही साड़ी आ रही छुटकारे वाली गले किसी नी रीता नहीं कम फड़ ली हो छुटकारे वाली किसी ने पकड़ी ये आंदा तो लै
ਜੇ ਗੁਰੂ ਨਾਨਕ ਸਾਹਿਬ ਇੱਕ ਰਾਈਏ ਕੋਲ ਜਾਣ ਲੱਗ ਗਿਆ, ਜੇ ਕਬੀਰ ਸਾਹਿਬ ਹੈ ਜੁਲਾਹੇ ਕੋਲ ਜਾਣ ਲੱਗ ਗਿਆ। ਸੋਚੋ ਅਸੀਂ ਸਾਡੇ ਸਾਹਮਣੇ ਦੀ ਗੱਲ ਹੈ। ਇੱਕ ਦਫ਼ਾ ਪਿਛਲੇ ਦਿਨਾਂ ਦੀ ਗੱਲ ਹੈ, ਦੋ ਸਾਲ ਪਹਿਲਾਂ ਦੀ, ਜਬਲ ਸਾਹਿਬ ਨੇ ਚੋਲਾ ਛੱਡਿਆ ਤਾਂ ਨੇਜ਼ੀ ਅਤੇ ਬੇਗੂ ਦੇ ਕੋਲ ਆ, ਦੋ ਮੀਲ ਤਿੰਨ ਮੀਲ ਤੇ ਨੰਗੇ ਜਾਂਦੇ ਸੀ ਊਂਟਾਂ ਦੇ ਆਦਮੀ। ਅਗੇ ਇਹ ਕੋਈ ਪਾਕਿਸਤਾਨ ਦਾ ਜਾਸੂਸ ਹੈ, ਇਹ ਆਏ ਆ, ਇਹ ਹੋ ਹੈ, ਕਿਤੇ ਮਰਵਾਊਗਾ, ਇਹ ਕਰੂਗਾ, ਵੋ ਕਰੂਗਾ। ਮੁਸਾਨ ਜੀ ਨੇ ਸੁਣ ਲਿਆ। ਮੁਸਾਨ ਜੀ ਕਹਿੰਦੇ ਉਹਨਾਂ ਬੁਲਾ ਕੇ ਲਿਆਓ ਬਾਈ। ਬੁਲਾਇਆ, ਕਹਿਣ ਲੱਗੇ ਵੀ ਕੀ ਗੱਲਾਂ ਕਰਦੇ ਸੀ ਅਸੀਂ? ਕੁਛ ਨਹੀਂ, ਅਸੀਂ ਕੁਛ ਤਾਂ ਕਰਦੇ ਹੀ ਸੀ। ਨਹੀਂ ਅਸੀਂ ਡਰੋ ਨਾ, ਤੁਹਾਨੂੰ ਕੁਛ ਨਹੀਂ ਕਹਿੰਦੇ। ਕੀ ਕਹਿੰਦੇ ਸੀ? ਅਖੇ ਜੀ ਅਸੀਂ ਐਂ ਕਹਿੰਦੇ ਸੀ, ਅਸੀਂ ਤੁਸੀਂ ਕਦੇ ਸਤਸੰਗ ਚ ਆਏ ਹੋ? ਅਖੇ ਜੀ ਨਹੀਂ। ਫਿਰ ਤੁਹਾਨੂੰ ਕੀ ਪਤਾ ਪਾਕਿਸਤਾਨ ਦਾ ਜਸੂਸਾ ਕੀ ਹੈ? ਅਸੀਂ ਸੁਣਿਆ ਸੁਣਿਆ, ਬਸ ਸੁਣੀ ਸੁਣਾਈ ਸਾਰੀ ਦੁਨੀਆ ਰਹਿ ਗਈ। ਜਿਹੜੇ ਪਖੰਡੀ ਨੇ ਉਹਨਾਂ ਦੇ ਰੋਜ਼ਗਾਰ ਜਾਂਦੇ ਨੇ, ਕਿਸੇ ਨੂੰ ਚੇਲਿਆਂ ਦਾ ਫਿਕਰ ਮੇਰੇ ਘਟਣਾ ਜਾਣ, ਕਿਸੇ ਨੂੰ ਕੋਈ ਫਿਕਰ ਹੈ, ਕਿਸੇ ਨੂੰ ਕੋਈ ਫਿਕਰ ਹੈ, ਕਿਸੇ ਨੂੰ ਰੋਟੀ ਦਾ ਫਿਕਰ ਹੈ, ਉਹ ਕਹਿੰਦੇ ਉਹ ਉੱਥੇ ਜਾਣਾ। ਸੋਚੋ ਇਸ ਤਰ੍ਹਾਂ ਹੁੰਦੀ ਗਈ ਹੈ। ਮਿਸਾਨ ਜੀ ਕਹਿੰਦੇ ਇਸ ਤਰ੍ਹਾਂ ਕਹਿੰਦੇ ਵੀ ਤੇਰਾ ਰੱਬ ਤੇਰੇ ਅੰਦਰ ਹੈ, ਉਹ ਸੁੱਖਾਂ ਦਾ ਦਾਤਾ ਹੈ, ਤੇਰਾ ਸਤਿਗੁਰ ਤੇਰੇ ਅੰਦਰ ਹੈ, ਉਹਨੂੰ ਖੁਸ਼ ਕਰ ਲੈ। ਮੌਤ ਦੇ ਵਕਤ ਹੁਣ ਛਡਾਉ ਪਹਿਲਾਂ, ਮੌਤ ਅੰਦਰ, ਮਾਰਮਲ ਅੰਦਰ, ਜਮਦੂਤ ਅੰਦਰ। ਸੋਚੋ ਆਤਮਾ ਅੰਦਰ ਰੋਂਦਾ ਹੈ, ਕਲਾਂਦਾ ਹੈ, ਅਸੀਂ ਕੋਲ ਬੈਠੇ ਕੋਈ ਮਦਦ ਕਰ ਸਕਦੇ ਹਾਂ? ਧਰਮ ਸਥਾਨ ਬਾਹਰ ਸੋਚ ਲਓ, ਤੀਰਥ ਬਾਹਰ ਸੋਚ ਲਓ, ਬਾਹਰ ਵਾਲੇ ਗੁਰੂ ਬਾਹਰ, ਕੌਣ ਛਡਾਵੇ ਉਸ ਵੇਲੇ? ਅੰਦਰ ਵਾਲਿਆਂ ਤੋਂ ਕਿਸੇ ਨੇ ਖੁਸ਼ ਨਾ ਕੀਤਾ? ਸੋਚੋ ਇਹ ਦਰਮਦਾਰੀ ਤਾਂ ਕਿਸੇ ਨੇ ਖੁਸ਼ ਨਾ ਕੀਤਾ, ਉਹਦੇ ਅੰਦਰ ਉਹਨੂੰ ਤਾਂ ਖੁਸ਼ ਨਾ ਕੀਤਾ, ਕੌਣ ਛਡਾਵੇ ਉਸ ਵੇਲੇ? ਕੌਣ ਸਹਾਈ ਹੋਵੇ? ਹਾਂ ਬਸ ਇਹ, ਫਿਰ ਆਉਣ ਲੱਗੇ, ਫਿਰ ਉੱਥੇ ਡੇਰਾ ਹੀ ਬਣਿਆ। ਹਾਂਜੀ ਪਾਲੀ ਸਾਹਿਬ ਕਹਿੰਦੇ ਮੈਨੂੰ ਰੋਣਾ ਆਉਂਦਾ ਇਹਨਾਂ ਦੀ ਹਾਲਤ ਦੇਖ ਕੇ, ਇਹਨਾਂ ਦਾ ਹਾਲ ਕੀ ਹੋਊ ਕਹਾਂ ਜਾ ਕੇ, ਹੁਣ ਤਾਂ ਕੋਈ ਮੰਨਦਾ ਨੀ। ਸੋਚੋ ਮਸਾਂਜੇ ਹੀ ਕਿਹਾ ਕਰਦੇ ਸੀ, ਤੇਜ਼ ਵੀ ਉਹ ਚੰਨੇ ਉਹਨਾਂ ਦੇ, ਕਿ ਦੇਖੋ ਵੀ ਆ ਸਾਰੀ ਦੁਨੀਆਂ ਕਿਵੇਂ ਫਿਰਦੀ ਸ਼ਹਿਰ ਚ, ਦਿੱਲੀ ਗਏ ਸੀ ਉੱਥੇ ਦੀ ਗੱਲ ਹੈ। ਇਹ ਗਾਂ ਕੀ ਹਾਲ ਹੋ, ਹੁਣ ਤਾਂ ਕਿਸੇ ਸਰ ਮਸਤੀ ਚ ਨੇ ਸਾਰੇ ਨੇ, ਗਾਂ ਸੋਚਦਾ ਹੀ ਨੀ ਕੋਈ, ਅਗਲਾ ਫਿਕਰੇ ਕਿਸੇ ਨੂੰ ਨੀ, ਜਿੱਥੇ ਜਿੱਥੇ ਕੋਈ ਰੀਤਾਂ ਚ ਫਸਿਆ, ਕੋਈ ਕੰਮਾਂ ਚ ਫਸਿਆ, ਕਿਤੇ ਫਸਿਆ, ਸੁਣਦਾ ਹੀ ਨੀ। ਉਹਨਾਂ ਨੇ ਸਭ ਕਹਿੰਦੇ ਤੰਦੇ ਤਾਪ ਜਗ ਵਧਿਆ, ਬੁੱਝੇ ਨਾ ਵਿਚਾਰ, ਜੰਮਣ ਮਨ ਵਿਸਾਰਿਆ, ਮਨ ਮੁਕਤ ਗਵਾਰ, ਕਿ ਸਾਰੀ ਦੁਨੀਆਂ ਆਪਣੇ ਆਪਣੇ ਤੰਦੇ ਜਿੱਥੇ ਜਿੱਥੇ ਲੱਗੀ ਹੈ ਲੱਗੀ ਹੈ। ਸੋਚ ਲਓ ਜਿਹੜੀ ਭਗਤੀ ਜੀ ਲੱਗੀ ਹੈ ਲੱਗੀ ਹੈ, ਗਾਹ ਵਿਚਾਰ ਦਾ ਨੀ ਮੈਨੂੰ ਕੋਈ ਫਾਇਦਾ ਹੋਇਆ ਕਿ ਨਹੀਂ ਹੋਇਆ, ਉਮਰਾਂ ਬੀਤ ਗਈਆਂ। ਸੋਚੋ ਕਿਸੇ ਭਗਤੀ ਚ ਲੱਗਿਆ, ਕਦੇ ਸੋਚਿਆ ਕਿਸੇ ਨੇ ਵੀ ਮੇਰਾ ਕੰਮ ਨੀ ਕੱਟਿਆ, ਜੇ ਕ੍ਰੋਧ ਨੀ ਕੱਟਿਆ, ਲੋਭ ਨੀ ਕੱਟਿਆ, ਮੋਹ ਨੀ ਕੱਟਿਆ, ਕੋਈ ਸ਼ਾਂਤੀ ਨੀ ਆਈ, ਫਿਰ ਕਰਨ ਦਾ ਕੀ ਫਾਇਦਾ ਹੋਇਆ? ਸੋਚੋ ਫਿਰ ਕਰਨ ਦਾ ਕੀ ਫਾਇਦਾ ਜੇ ਕੁਛ ਵੀ ਨਾ ਹੋਇਆ, ਕੋਈ ਤਾਂ ਤਸੱਲੀ ਹੋਵੇ। ਜੇ ਹੁਣੇ ਸੋਚੋ ਇੱਕ ਦੋ ਜਮਾਤਾਂ ਨੇ ਕੀਤਾ, ਮਰ ਕੇ ਵੀ ਐਵੇਂ ਹੋ ਜੂਗਾ? ਕੁਝ ਤਾਂ ਹੋਵੇ ਤਸੱਲੀ ਜਿਹੜੇ ਕੰਮ ਕਰਦੇ ਆ। ਹਾਂ ਕਿਵੇਂ ਮੇਰੇ ਸਿਰ ਸਾਡਾ ਠੀਕ ਹੈ, ਸਾਡਾ ਠੀਕ ਹੈ, ਸਾਡਾ ਕੋਈ ਤਸੱਲੀ ਆਪ ਹੋਵੇ? ਹਾਂ ਬੋਲ, ਇਹ ਦਰਮਦਾਰੀ ਸਤਿਗੁਰ ਜਿਹੜਾ ਛਡਾਉਣ ਵਾਲਾ। ਬਾਹਰ ਨਾ ਹੋਇਆ ਤੁਸੀਂ ਸਭ ਪਾਸ, ਇੱਕ ਆਦਮੀ ਆਇਆ, ਉਹਨੇ ਗੁਰੂਗੜ ਚੇਲੇ ਦੇ ਮਤਲਬ ਪੁੱਛਿਆ, ਤਾਂ ਉਹਨੇ ਕਿਹਾ ਰੇਤੀ ਦਾਸ ਸੁਣੋ ਤੁਮ ਭਾਈ, ਯਾ ਕੀ ਵਿਧੀ ਕਹੂੰ ਸਮਝਾਈ, ਨਹੀਂ ਕੋਈ ਗੁਰੂ ਨਹੀਂ ਕੋਈ ਚੇਲਾ, ਬੋਲੇ ਸਭ ਮੈਂ ਇੱਕ ਅਕੇਲਾ, ਜੋ ਕੋਈ ਗੁਰੂ ਚੇਲਾ ਕਰ ਜਾਣਾ ਸੋ ਸੋ ਪੜੇ ਨਰਕੀ ਖਾਨਾ, ਏਕ ਬੋਲ ਸਭ ਮਾਹੀ ਬਰਾਜਾ, ਗੁਰੂ ਚੇਲਾ ਦੁਆਦਵੇ ਸਾਜਾ, ਦੋ ਬਣ ਗਏ ਫਿਰ ਤੇ ਮਲ ਕਿੱਥੇ ਆਊ, ਚੇਲਾ ਹੋਏ ਨੀਕ ਵਿਧ ਭਾਈ, ਗੁਰੂ ਹੋਏ 84 ਜਾਈ। ਸੋਚੋ ਚੇਲੇ ਦਾ ਫਿਰ ਵੀ ਛੁਟਕਾਰਾ ਕਿ ਨੀਵਾਂ ਤਾਂ ਹੋਇਆ, ਉਹ ਹੰਕਾਰ ਨਾ ਭਰ ਗਿਆ ਮੈਂ ਗੁਰੂ ਹਾਂ, ਜਿੰਨਾ ਚੀਜ਼ ਆਈ ਹੈ ਉਹ ਅਤੀ ਨਿਮਰਤਾ ਨਾਲ ਭਰੇ ਹੁੰਦੇ ਨੇ, ਉਹ ਕਦੇ ਨੀ ਕਹਿੰਦੇ ਅਸੀਂ ਗੁਰੂ ਹਾਂ, ਕੋਈ ਚੀਜ਼ ਹੋਰ ਆ। ਠੀਕ ਹੈ ਗੁਰੂ ਨਾਨਕ ਸਾਹਿਬ, ਕਹੋ ਨਾਨਕ ਹਮ ਨੀਚ ਕਰਮਾ। ਸੋਚੋ ਕਹੋ ਨਾਨਕ ਹਮ ਨੀਚ ਕਰਮਾ, ਗੁਰੂ ਗੋਬਿੰਦ ਸਿੰਘ ਕੀ ਕਹਿੰਦੇ ਨੇ, ਜੋ ਹਮਕੋ ਪਰਮੇਸ਼ਰ ਉਚਰਾ ਸੋ ਨਰਕੁੰਡ ਮੈਂ ਪਰ, ਮੋ ਕੋ ਦਾਸ ਤਵਣ ਕਾ ਜਾਣੋ ਜਾਂ ਮੈਂ ਫੇਰ ਨਰ ਅੰਜ ਪਛਾਣੋ, ਕਿ ਜਿਹਨੇ ਇਹ ਕਿਹਾ ਮੈਂ ਗੁਰੂ ਹਾਂ, ਮੈਂ ਪਰਮੇਸ਼ਰ ਹਾਂ, ਮੈਂ ਕੁਛ ਬਣ ਗਿਆ, ਕਹਿੰਦੇ ਸਿੱਧਾ ਨਰਕਣ ਜਾਓ, ਮੈਂ ਤਾਂ ਉਹਦਾ ਦਾਸ ਹਾਂ। ਮਿਸਾਂ ਜੀ ਕਿਹਾ ਕਰਦੇ ਸੀ ਸੇਵਾਦਾਰੀ ਜੋੜੇ ਜਾਣੇ ਵਾਲੇ, ਇਹ ਨੀ ਵੀ ਗੱਲਾਂ ਨਾਲ ਬਣ ਕੇ ਦਿਖਾਇਆ ਉਹਨਾਂ ਨੇ, ਸੋਚੋ ਉਹਨੇ ਬਣ ਕੇ ਦਿਖਾਇਆ ਵੀ ਅਸੀਂ ਹਾਂ ਸੇਵਾਦਾਰੀ ਜੋੜੇ ਬਣੇ, ਸੇਵਾ ਦਾ ਮਾਮਲਾ ਇਹਦਾ ਦੀਨਤਾ ਦਾ ਮਾਰਗ ਹੈ,
ਵੀ ਸਾਹਿਬ ਕੀ ਕਹਿੰਦੇ ਨੇ ਕਰ ਲੈ ਸੌਦਾ ਪਾਰ ਲੰਘਣ ਕਾ ਆਗੇ ਆਗੇ ਹਟੜੀ ਬਾਜ਼ਾਰ ਵੀ ਨਹੀਂ ਆਓ ਮੇਰੇ ਰਾਜਾ ਆਓ ਮੇਰੇ ਦਾਤਾ ਸੋਚੋ ਕਾਹਦੇ ਵਾਸਤੇ ਕਹਿੰਦੇ ਸੀ ਉਹ ਮਿੰਤਾ ਕਰ ਕਰਕੇ ਵੀ ਕਿਵੇਂ ਜਾਵੇ ਮਿਠਾਈਆਂ ਖੜਾ ਖੜਾ ਕੇ ਸਾਨ ਕੱਪੜੇ ਦੇ ਵੀ ਕਿਵੇਂ ਲੱਗੇ ਕੋਈ ਨਾਮ ਜਪੇ ਕੋਈ ਅੰਦਰ ਸ਼ਾਂਤੀ ਹਾਸਲ ਕਰ ਲਿਆ ਉਹਨੂੰ ਕਿਹੜੀ ਗੱਲ ਸੀ ਉਹਨੂੰ ਸੋਚੋ ਗਿੱਲੀਆਂ ਗੁਫਾ ਚ ਰਹੇ ਪਰ ਕੋਈ ਬਿਰਲਾ ਸੁਣਦਾ ਕੋਈ ਕਿਸੇ ਵਿਹਲੇ ਨੇ ਸੋਚੋ ਇੱਥੇ ਇੱਕ ਰਿਕਾਰਡ ਅਸੀਂ ਗੌਰ ਨਾਲ ਸੁਣਿਆ ਪਹਿਲਾਂ ਤੁਸੀਂ ਕਿਹਾ ਕੀ ਲਿਖਿਆ ਮੇਰੀ ਚੋਲੀ ਤੇਰੇ ਦੁਆਰ ਖੜਾ ਭਗਵਾਨ ਭਗਤ ਭਰਦੇ ਨੇ ਚੋਲੀ ਮਗੇ ਕੀ ਭਗਵਾਨ ਕਿਵੇਂ ਚੋਲੀ ਹੋਇਆ ਜਦ ਅਸੀਂ ਗੌਰ ਨਾਲ ਸੁਣਿਆ ਪਿੱਛੇ ਜਾ ਕੇ ਆਇਆ ਕਿਆ ਤੂੰ ਆਪਣਾ ਸੱਤ ਬਈ ਮੈਂ ਤੇਰੇ ਦੁਆਰ ਤੇ ਖੜਾ ਮੈਂ ਇੱਕ ਭੀਖ ਮੰਗਦਾ ਕਿਹੜੀ ਇਹ ਬਾਹਰਲੀ ਦੁਨੀਆਂ ਦਾ ਖਿਆਲ ਛੱਡ ਦੇ ਤੇਰੇ ਛੁਟਕਾਰਾ ਹੋ ਜੇ ਬੋਲੋ ਸੋਚੋ ਕਿਵੇਂ ਉਹ ਖੜੀ ਆਜ ਲੁਟਾ ਦੇ ਸਰਵਿਸ ਆਪਣਾ ਮਾਲ ਲੈ ਕਹਿਣਾ ਮੇਰਾ ਬੋਲੋ ਵੀ ਸਾਰੇ ਖਿਆਲ ਨਿਕਾਲ ਦੇ ਅੰਦਰੋਂ ਫਕੀਰ ਆਉਂਦੇ ਨੇ ਜਿਹੜੇ ਮਾਲਕ ਦਰਗਾਹ ਚੋਂ ਬੇਗਰਜ਼ ਹੋ ਕੇ ਸਾਡੀ ਸੇਵਾ ਕਰਦੇ ਨੇ ਕਿਸੇ ਕੋਈ ਇੱਛਾ ਨਹੀਂ ਰੱਖਦੇ ਜਿਹੜਾ ਇੱਛਾ ਰੱਖਦਾ ਉਹ ਫਕੀਰ ਨੀ ਦਾਦੂ ਸਾਧ ਪ੍ਰੀਖੀਏ ਅੰਤਰਾਤਮ ਦੇਸ ਮਨ ਮਾਈ ਮਾਇਆ ਰਹੇ ਆਪੇ ਆਪ ਲੇਖ ਦੇਖੋ ਫਕੀਰਾਂ ਦਾ ਹਾਲ ਕੀ ਹੋਇਆ ਪਿਆ ਲੱਗੀ ਪਈ ਆ ਮਾਇਆ ਮਾਇਆ ਮੈਂ ਕੋਈ ਕਹਿੰਦਾ ਭੰਡਾਰਾ ਕਰਨਾ ਕੋਈ ਕਹਿੰਦਾ ਮੈਂ ਇਹ ਕਰਨਾ ਕੋਈ ਕਹਿੰਦਾ ਮੈਂ ਉਹ ਕਰਨਾ ਕਿਸੇ ਹਿਸਾਬ ਨਾਲ ਆਵੇ ਸੋਚੋ ਉਹ ਬੇਗਰਜ਼ ਹੋ ਕੇ ਸੇਵਾ ਕਰਦੇ ਨੇ ਉਹਨਾਂ ਦੇ ਇੱਕੋ ਹੀ ਹੈ ਕਿਆ ਤੂੰ ਨਾਮ ਜਪ ਲੈ ਬਸ ਜਿਹੜਾ ਜਿਹੜਾ ਕੋਈ ਮੰਗਦਾ ਜਿਹਦੇ ਅੰਦਰ ਇੱਛਾ ਉਹ ਫਕੀਰ ਨੀ ਉਹਨੇ ਸੁਣਾਇਆ ਦਾਦੂ ਦਾ ਦਾਦੂ ਸਾਧ ਪ੍ਰੀਖੀ ਅੰਤਰਾਤਮ ਦੇਸ ਮਨ ਮਾਈ ਮਾਇਆ ਰਹੇ ਆਪੇ ਆਪ ਲੇਖ ਉਹਦੇ ਅੰਦਰ ਮਾਲਕ ਮਾਲਕ ਆ ਕੀ ਹੈ ਫਕੀਰ ਲੈਂਦੇ ਵੀ ਕੁਛ ਨੀ ਛੱਡਦੇ ਵੀ ਕੁਛ ਨੀ ਕਿਵੇਂ ਕਿਵੇਂ ਨੀ ਲੈਂਦੇ ਔਰ ਕਿਵੇਂ ਨੀ ਛੱਡਦੇ ਜਦ ਰਾਜਾ ਜਨਕ ਨੇ ਗਿਆਨ ਮੰਗਿਆ ਦਸਵੇਂ ਬਕਰ ਨੇ ਕਿਹਾ ਗਿਆਨ ਦੀ ਦਕਸ਼ਿਣਾ ਵੀ ਹੁੰਦੀ ਹੈ ਕਿਹਾ ਕਿ ਤਨ ਮਨ ਤੇ ਧਨ ਉਹ ਕਹਿਣ ਲੱਗਾ ਮੈਂ ਦੇਣ ਨੂੰ ਤਿਆਰ ਹਾਂ ਕਹਿੰਦੇ ਦੇ ਲੈ ਮੁਸ਼ਕਿਲ ਆ ਕਹਿੰਦੇ ਜੀ ਮੈਂ ਦੇਣ ਨੂੰ ਤਿਆਰ ਹਾਂ ਕਰ ਸੰਕਲਪ ਉਹਨੇ ਸੰਕਲਪ ਕਰਤਾ ਚੂਰੀ ਛੱਡਤੀ ਅੱਛਾ ਬਈ ਤਨ ਮੇਰਾ ਆ ਕੇ ਜੀ ਹਾਂ ਜਾ ਜੁੱਤੇ ਚ ਬਹਿ ਜਾ ਕਿਉਂ ਬਿਠਾਇਆ ਰਾਜੇ ਨੂੰ ਰਈਅਤ ਦੇ ਸਾਹਮਣੇ ਜੁੱਤੇ ਚ ਬੈਠਣਾ ਕੋਈ ਆਸਾਨ ਹੈ ਉਹਦੇ ਲੋਕ ਲਾਜ ਕੱਢਣ ਵਾਸਤੇ ਹੰਕਾਰ ਕੱਢਣ ਵਾਸਤੇ ਰਾਜ ਬਣਨ ਲੈ ਸੋਚੋ ਬੈਠ ਗਿਆ ਫਿਰ ਉਹਦਾ ਖਿਆਲ ਮਹਿਲਾਂ ਜਾਵੇ ਖਜ਼ਾਨੇ ਜਾਵੇ ਹੋਰ ਸਮਾਨਾਂ ਜਾਵੇ ਕਹਿਣੇ ਖਜ਼ਾਨੇ ਮੇਰੇ ਨੇ ਜੀ ਹਾਂ ਮਹਿਲ ਮੇਰੇ ਨੇ ਜੀ ਹਾਂ ਇੱਧਰ ਖਿਆਲ ਨਾ ਲਿਆ ਉਹਨੇ ਕਿਹਾ ਵਾਕਈ ਠੀਕ ਹੈ ਮੈਂ ਦੇ ਚੁੱਕਿਆ ਫਿਰ ਹੁਣ ਮਨ ਸੰਕਲਪ ਕਲਪ ਉਠਾਉਂਦਾ ਕਹਿੰਦਾ ਵੀ ਮਨ ਮੇਰਾ ਆਖੇ ਜੀ ਹਾਂ ਇਹਨੇ ਸੰਕਲਪ ਕਲਪ ਨਾ ਉਠਾ ਹੁਣ ਕੋਈ ਪੁਰਾਣੀ ਭਗਤੀ ਸੀ ਜਦ ਉਹਨੇ ਰੋਕਿਆ ਖਿਆਲ ਅੰਦਰ ਲੱਗ ਗਿਆ ਰਸ ਆ ਗਿਆ ਗਿਆਨ ਹੋ ਗਿਆ ਕਹਿੰਦਾ ਕਿਉਂ ਬਾਈ ਗਿਆਨ ਹੋ ਗਿਆ ਜੀ ਹੋ ਗਿਆ ਕੋਈ ਕਸਰ ਨੀ ਸੰਭਾਲ ਆਪਣਾ ਤਨ ਮਨ ਦਨ ਉਹਨਾਂ ਕੋਲ ਆਪਣਾ ਤਨ ਇਹੀ ਨੀ ਸਾਂਭਿਆ ਜਾਂਦਾ ਸੋਚੋ ਉਹਨਾਂ ਕੋਲ ਸੋਚੋ ਉਹਨਾਂ ਕੋਲ ਆਪਣਾ ਮਨ ਇਹੀ ਨੀ ਕਾਬੂ ਆਇਆ ਲੋਕਾਂ ਦੇ ਉਹਨੇ ਕੀ ਕਰਨਾ ਹੈ ਉਹਨਾਂ ਪਾਸ ਉਹ ਤਨ ਹੈ ਉਹਨਾਂ ਪਾਸ ਉਹ ਤਨ ਹੈ ਜਿਹਨੂੰ ਮੀਰੇ ਨੇ ਕਿਹਾ ਪਾਇਆ ਰੇ ਮੇਰੇ ਨਾਮ ਰਤਨ ਧਨ ਪਾਇਓ ਜਿਸ ਕੋ ਪਾਏ ਦੁੱਖ ਸੁੱਖ ਭੂਲੇ ਮਨ ਆਨੰਦ ਰੇ ਸਮਾਇਓ ਜਿਸ ਕੀ ਚੋਰੀ ਕਬੂ ਨਾ ਹੋਵੇ ਐਸਾ ਧਨ ਮੈਂ ਪਾਇਓ ਖਰਚੂ ਲਾ ਖਤਮ ਨੀ ਹੋਏ ਦਿਨ ਦਿਨ ਵਰਸ ਵਾਇਓ ਉਹਨਾਂ ਨੇ ਇਹ ਤਨ ਕੀ ਕਰਨਾ ਹੈ ਜਿਹਨੇ ਕੋਲੋ ਤਨ ਹੈ ਜਿਹਨੇ ਉਹ ਤਨ ਲੈ ਲਿਆ ਜਿਹਨੇ ਉਹ ਰਸ ਲੈ ਲਿਆ ਕੀ ਕਹਿੰਦੇ ਮੂੰਹ ਰਾਮਦਾਸ ਵਸੁਧਾ ਸਭ ਦੀਪ ਹੈ ਸਾਗਰ ਕੜਕਨ ਚਿਨ ਕਾਟ ਕਢੀਜੇ ਮੇਰੇ ਠਾਕਰ ਕੇ ਜਾਣ ਇਹਨੇ ਨਾ ਮੰਚੇ ਹਰ ਮੰਗੇ ਹਰ ਰਸ ਦੀਜੇ ਉਹ ਹਰ ਰਸ ਮੰਗਦੇ ਨੇ ਜੇ ਚਾਹੇ ਸਾਰੀ ਦੁਨੀਆਂ ਦੌਲਤ ਇੱਕ ਪਾਸੇ ਕੱਢ ਕੇ ਰੱਖਦੇ ਸਿਆਣ ਦੇ ਨੀ ਸੋਚੋ ਉਹਨੇ ਕੀ ਕਰਨਾ ਬੋਲੋ ਉਹ ਸਾਡੇ ਤਨ ਮਨ ਦੇ ਬੰਧਨ ਤੜਾਉਣ ਆਉਂਦੇ ਨੇ ਸੋਚੋ ਕੀ ਕਹਿੰਦੇ ਗੁਰੂ ਨਾਨਕ ਸਾਹਿਬ ਰੋਜ਼ ਪੜ੍ਹਦੇ ਆ ਸੱਚਾ ਨਾਮ ਮੇਰਾ ਆਧਾਰ ਹੋ ਸੱਚਾ ਨਾਮ ਆਧਾਰ ਮੇਰਾ ਜਿਹੜੇ ਭੁੱਖਾਂ ਸਾਫ਼ ਕਰਵਾਈਆਂ ਅਗਰ ਅੰਦਰ ਨਾਮ ਆ ਜਾਏ ਸਾਰੀਆਂ ਭੁੱਖਾਂ ਮਿਟ ਜਾਣ ਸੋਚੋ ਹੈ ਕਿਉਂ ਕਰਦੇ ਫਿਰੀਏ ਫਿਰ ਜਦੋਂ ਨਾਮ ਆਉਂਦਾ ਅੰਦਰ ਸ਼ਾਂਤੀ ਆ ਜਾਂਦੀ ਹੈ ਮਨ ਕਾਬੂ ਆ ਜਾਂਦਾ ਕੰਮ ਕਰੋ ਲੋਕ ਘਰ ਵਸ ਆ ਜਾਂਦੇ ਨੇ ਉਹ ਅਸੀਂ ਲੱਗਦੇ ਤਾਂ ਉਹਦੇ ਮੁਕਾਬਲੇ 'ਚ ਕੋਈ ਲੱਗਦੇ ਨਹੀਂ ਸਭ ਲੱਗਦਾ ਭੁੱਲ ਜਾਂਦੀਆਂ ਦੁਨੀਆਂ ਦੀਆਂ ਹਾਂਜੀ ਬੋਲ ਧਰਮਦਾਰੀ ਫਿਰ ਬੋਲ ਹਾਂਜੀ ਸੁਣੋ ਗੌਰ ਨਾਲ ਹਾਂ ਸੁਣ ਤਾਂ ਲਓ ਜੇ ਅੰਦਰ ਖਿਆਲ ਵੀ ਪੈ ਗਿਆ ਤਾਂ ਵੀ ਕਦੇ ਨਾ ਕਦੇ ਕੋਈ ਮਾਲਕ ਸੁਣ ਲੈਂਦਾ ਹਾਂ
कीमती गल समझ वाली फिर बोल राम नाम कहते ने रमे हो नाम राम कहते ने रमेता सो रामा जी चीज जरे जरे च रमी कहते ने राम वो शब्द रूप च नाम रूप च ईसा ने पढ़ किया मुसलमान कलमा कहते कलामे लाई कहते ने बांगे आसमानी कहते ने मालिक कुछ सच्चे मालिक की आवाज है इन्हें लफ्जा च नहीं जे इन्हें लफ्जा च हो जे पंजाबी हिंदी के हो तो साढ़े वास्ते बाकी मुल्क किधर जान बाकी कौम किधर जान जे अंग्रेजी के हो तो अंग्रेजा वास्ते बाकी किधर जान सोचो जे जर्मन दे होने तो जर्मन वास्ते बाकी किधर जान नहीं सब सांझा सब अंदर इको है उलेखन पढ़ते परे है चेन बरनी छाया माया नान शब्द पछाने एक भी सब कहने शब्द शब्द सबको कहे बैठो शब्द दे जीबा पर आवे नहीं निर्भर कर ले एक पट साहब ने कहा नाम डोरा को नहीं जानता ने अक्षर ने रूप दिस नहीं आता उलेखन पढ़ते परे है ये मुसलमान फकीर कहते ने सब की कोई तालीम है वो मालिक की कुदरती आवाज है सब जगह सब जिंदगी ताकत दे रही है सब दे अंदर है उन्होंने कहते राम नाम रोम रोम रवे हर नाम पढ़ते हैं रोज रोम रोम रवे हर नाम रोम रोम दे विच है गुरु नानक साहब मिठन कोट गए उथे मियां मिठा फकीर मिलिया वो करमी धर्मी सी गुरु नानक साहब ने फरमाया मियां मिठा सच्चे नाम ते बगैर जीव का कल्याण नहीं बंधना च रहा छुटकारा नहीं वो कहना जी सच्चा नाम की चीज है कि कहने सुनते परे है का मुल्क वास्तव से फिर भी कुछ तो दसो दसने वाली चीज है नहीं तो दसीए की सोचो से बाहर कोई चीज देख के आओ रोजा ताजमहल देख के आओ आगरे अमृतसर जाओ हरिमंदर साहब देख के आओ इतने तुम की मिसाल दोगे काले वाले के सोचो जब ओगे मिसाल नहीं हो अंदरली चीज की मिसाल देवे कोई मिठी चीज खा के आओ इतने की दसोगे जब तक वो ना खावे सोच लो कहने दसन से परे है जी फिर भी कुछ तो दसो एक पास लै गए कहने तेन सुनाई दिता कुछ है जी नहीं जब हम करमा तरमा ने हिरदा साफ हो जाता सोचो नाम जरे जरे चाहे वो नाम वो सूक्ष्म मंदिर में जाके मिलता है जब जब चीज रखो कुछ रोज पढ़ते ही सतगुरु की सेवा सफल है जे को करे चितला है बंधन तोड़े मुक्त हो साथी रहे सुनाए जाए जनक मंगो बंधन तोड़े इस जग में नाम अलग है गुरु हसे मनाए फिर इतने आवे ताओ सुनाई दिता और इस मेरे शिक्षक मंदिर में जाके मिलता नाम जरा मुक्ति वाला काय नगरी मंगन चले जो भी का नाम पलट पाई सोचो गुरुमत नगरी खोल से जाए हर हर नाम पूरा हर नाम सोचो रोम रोम रवि हर नाम जर्रे जर्रे चाहे वो नाम वो शिक्षक मंदिर में जाके मिलता है जब जड़ चित्त निगट खोलता है अस रोज पढ़ते हैं ही सतगुरु की सेवा सफल है जे को करे चित लाए बंधन तोड़े मुक्त होए साचे रहे समाए राजा जनक मंगू बंधन तोड़े इस जग में नाम अलब है गुरमुख से मनाए फिर इतने आवे ताओ सुनाई दिता और इस शिक्षक मंडल में जाके मिलता नाम जरा मुक्ति वाला काय नगरी में मंगन चढ़े जोगी का नाम पले पाई सोचो गुरमुख नगरी खोज के जाए हर हर नाम पूरा सोचो मेरे अंदर जावे कहां मिले कितों मिले जर्रे जर्रे चाह सब जिंदगी तक दे रहा है करंट आ रही है ना बिजली की कितों आ रही है पाखड़ा ते हूँ इन्हें किसी ट्यूबा जला लो सुख लै लो बल्ब जला लो सुख लै लो आशो बना ली सोचो कारखाने चला लो सुख लै लो हीटर चला लो सुख लै लो पखे चला लो सुख लै लो जिन्हों हथ लावो सोचो जो करण हथ लाइए सड़ांगे भी दोनों काम उसने किते सड़न का भी सुख का भी इस तरह करंट सब दे अंदर है वो करंट सब दे अंदर है असि लाइए काम करो लो हंकार से इस करके सड़ते पे किसी शांति है अगर शील शिमा संतोख तिरे विवेक दीनता गरीबी तलावे इस अंदर शांति आ जाए फिर अगर कोई इन्हें ऐसा मकैनिक मिल जाए जिधरों करंट आई है उधर चल हेडक्वार्टर से पाखड़ा पहुंच जू सोच लो बाहर की मिसाल है करंट कमाल की मिसाल निकली है इसे तरह अगर कोई ऐसा फकीर मिले
ਇਹਨੂੰ ਅੰਦਰ ਜੋੜਨਾ ਸਿਖਾਵੇ, ਇਹ ਜੁੜ ਕੇ ਉਹਦੇ ਨਾਲ ਉਹਨੂੰ ਪਕੜ ਕੇ ਅੱਗੇ ਚੱਲੇ ਤੇ ਮਲਕ ਦਰਗਾਹ 'ਚ ਪਹੁੰਚ ਜਾਏ ਜਿੱਥੋਂ ਆਵਾਜ਼ ਆ ਰਹੀ ਹੈ। ਅੰਦਰਵੇਂ ਅਨੇਕਾਂ ਧੋਖੇ ਨੇ ਕਿ ਵੈਦਨਾਥ ਹਜ਼ਾਰ ਕਬੀਰ ਸਾਹਿਬ ਨੇ ਬੁੱਲੇ ਸ਼ਾਹ ਨੇ ਕਿਹਾ ਅਨੇਕ ਅਨਾਹਤ ਅਨੰਦ ਚਿਨਕਾਰ, ਕੋਈ ਐਸਾ ਫਕੀਰ ਮਿਲੇਗਾ ਸਿੱਧਾ ਸੁੱਚ ਲਵਾਵੇ। ਸੋਚੋ ਅੰਦਰਵੇਂ ਅਨੇਕਾਂ ਧੋਖੇ ਨੇ ਤਾਂ ਫਿਰ ਉਹ ਜਿਹੜਾ ਸੁੱਚਾ ਉਹ ਇਹਨੂੰ ਸਿੱਧਾ ਲੈ ਜਾਂਦਾ ਹੈ, ਬਲਕਿ ਉਸ ਰੂਪ 'ਚ ਆ ਕੇ ਅੱਗੇ ਫਕੀਰ ਦੇ ਰੂਪ 'ਚ ਆ ਕੇ ਗੁਰੂ ਸਾਹਿਬ ਰੂਪ 'ਚ ਆ ਕੇ ਮਾਲਕ ਮਿਲਦਾ। ਉਹ ਆਪ ਲੈ ਜੇ ਤੇ ਲੈ ਜੇ, ਬਾਕੀ ਕਿਸੇ ਦੀ ਤਾਕਤ ਨਹੀਂ ਕਿ ਚਲਾ ਜਾਵੇ। ਪਹਿਲਾਂ ਤਾਂ ਉਹਦੀ ਮਿਹਰ ਦੇ ਬਗੈਰ ਫਕੀਰ ਨਹੀਂ ਮਿਲਦਾ। ਕਿਹਨੂੰ ਮਿਲਦਾ? ਮਿਲਦਾ ਕਿਹਨੂੰ ਹੈ? ਜਿਹਦੇ ਅੰਦਰ ਸੱਚਾ ਪ੍ਰੇਮ ਹੈ, ਸੱਚੀ ਤੜਪ ਹੈ, ਸੱਚੀ ਲਗਨ ਹੈ ਮਾਲਕ ਨੂੰ ਮਿਲਣ ਦੀ। ਜੇ ਮੀਰੇ ਨੂੰ ਸੀ ਪਰ ਕਿਆ ਫੇਰੀ, ਮੈਂ ਤਾਂ ਪ੍ਰੇਮ ਦੀਵਾਨੀ, ਮੇਰਾ ਦਰਦ ਨਾ ਜਾਣੇ ਕੋਈ ਕੀ ਦਰਦ ਸੀ ਉਹਨੂੰ, ਬੋਲੋ ਕੀ ਕਮੀ ਸੀ ਉਹਦੇ ਕੋਲ? ਬਾਦਸ਼ਾਹ ਉਹਦੇ ਪਾਸ, ਨੌਕਰ ਚਾਕਰ ਉਹਦੇ ਪਾਸ, ਗਹਿਣੇ ਕੱਪੜੇ ਉਹਦੇ ਪਾਸ, ਸੋਚੋ ਹਕੀਮ ਡਾਕਟਰ ਉਹਦੇ ਪਾਸ, ਕਿਆ ਕਮੀ ਸੀ ਮਾਲਕ ਦੀ ਪ੍ਰਾਪਤੀ ਦੀ? ਉਹਦਾ ਬੰਦੋਬਸਤ ਹੋ ਗਿਆ, ਅਰਦਾਸ ਮਿਲ ਗਿਆ। ਜੇ ਗੁਰੂ ਤੇਗ ਬਹਾਦਰ ਨੇ ਮਿਹਨਤ ਕੀਤੀ, ਕਿਹਾ ਅਬ ਮੈਂ ਕੌਣ ਉਪਾਅ ਕਰੂੰ, ਕਰ ਕਰਕੇ ਥੱਕ ਗਿਆ ਮਾਲਕ, ਮੈਂ ਛੁਟਕਾਰਾ ਨਹੀਂ ਹੋਇਆ ਉਹਨਾਂ ਦਾ ਬੰਦੋਬਸਤ ਹੋ ਗਿਆ। ਮੈਂ ਜਿਹੜਾ ਸੱਚੇ ਦਿਲ ਨਾਲ ਪੁਕਾਰ ਕਰਦਾ ਉਹਦੇ ਬੰਦੋਬਸਤ ਕਰਦਾ ਮਾਲਕ, ਮਾਲਕ ਦਾ ਦੇਣ ਨੂੰ ਸਭ ਕੁਝ ਪਿਆਰ ਹੈ। ਪਿਤਾ ਕਿਰਪਾ ਲਾ ਗਿਆ ਕੀ ਨਹੀਂ, ਬਰਖ ਮੁੱਖ ਮੰਗੇ ਸੋ ਦਿਨ ਨਹੀਂ, ਜੋ ਮੁੜ ਚੀਜ਼ਾਂ ਮਾਲਕ ਨੂੰ ਤਾਂ ਕੋਈ ਮੰਗਦਾ ਹੀ ਨਹੀਂ, ਉਹ ਤਾਂ ਗਾਹਕ ਹੈ ਕੋਈ ਨਹੀਂ, ਜੇ ਉਹਨੂੰ ਮੰਗੇ ਉਹ ਤਾਂ ਬੰਦੋਬਸਤ ਕਰਦੇ। ਹਾਂ ਕਿ ਉਲਟੇ ਰਸਤੇ ਹੀ ਪਿਆ, ਫਿਰ ਵੀ ਉਹਨੂੰ ਸਿੱਧੇ ਰਸਤੇ ਲੈ ਆਉਂਦਾ, ਦੇਖ ਲਓ ਫਿਰ ਵੀ ਉਹਨੂੰ ਸਿੱਧੇ ਰਸਤੇ ਲਿਆ, ਕੋਈ ਛੱਡਦਾ ਨਹੀਂ। ਪਰ ਮੰਗਦੇ ਹੋ ਰਹਾ, ਉਹਨੂੰ ਤੜਪੇ ਨਹੀਂ ਕਿਸੇ ਨੂੰ, ਪ੍ਰੇਮ ਹੀ ਨਹੀਂ, ਅਸੀਂ ਕਰਦੇ ਨਹੀਂ ਮਾਲਕ ਦੀ ਤਾਂ ਦੁਨੀਆਂ ਦੀ ਚੀਜ਼ਾਂ ਦੀ ਕਰਦਾ। ਫਿਰ ਕਿਆ ਅਸੀਂ ਦੁਨੀਆਂ ਭਾਈ ਦੀਵਾਨੀ ਭਗਤੀ ਭਾਵ ਨੇ ਪੁੱਜੇ ਜੀ, ਕੋਈ ਆਵੇ ਤਾਂ ਬੇਟਾ ਮੰਗੇ ਇਹੀ ਗੁਸਾਈ ਦੀਜੇ ਜੀ, ਕੋਈ ਆਵੇ ਦੁੱਖ ਕਾ ਮਾਰਾ ਹਮ ਪਰ ਕਿਰਪਾ ਕੀਜੀਏ ਜੀ, ਇਹਨਾਂ ਚੀਜ਼ਾਂ ਦੀ ਖੁਆਇਸ਼ ਹੈ, ਮਾਲਕ ਦੀ ਕਿਸੇ ਨੂੰ ਖੁਆਇਸ਼ ਨਹੀਂ। ਜਿਹਨੇ ਸੱਚੇ ਦਿਲ ਨਾਲ ਪੁਕਾਰ ਕੀਤੀ ਉਹਨੂੰ ਮਾਲਕ ਦੀ ਮਿਹਨਤ ਬਗੈਰ ਫਕੀਰ ਨਹੀਂ ਮਿਲਦਾ, ਉਹਨੂੰ ਫਕੀਰ ਮਿਲਦਾ। ਜੇ ਮਿਲ ਜੇ ਬਸ ਫਿਰ ਇਹਦਾ ਕੰਮ ਸ਼ੁਰੂ ਹੋ ਗਿਆ। ਦਰ ਜਬ ਤੇ ਦਰਸ਼ਨ ਪੇਟੇ ਸਾਧੂ ਕੇ ਭਲੇ ਦਿਨ ਸਵਾਏ, ਫਿਰ ਚੰਗੇ ਦਿਨ ਸ਼ੁਰੂ ਹੋ ਜਾਂਦੇ ਨੇ। ਫਲ ਸਾਹਿਬ ਲਿਖਦੇ ਨੇ ਰਾਮ ਕਾ ਮਿਲਣਾ ਸਹਿਜ ਹੈ, ਰਾਮ ਤਾਂ ਸਰਾਲਾ ਹੈ, ਸੰਤ ਕਾ ਮਿਲਣਾ ਦੂਰ, ਪਲਟੂ ਸੰਤ ਕੇ ਮਿਲੇ ਵੀ ਰਾਮ ਸੇ ਪਰੇ ਰਖੂ। ਐਸ ਤੋਂ ਰਾਮ ਸਭ ਦੇ ਅੰਦਰ ਹੈ, ਸੋਚੋ ਡਾਕਟਰੀ ਸਭ ਦੇ ਅੰਦਰ ਹੈ, ਇੰਜੀਨੀਅਰਿੰਗ ਸਭ ਦੇ ਅੰਦਰ ਹੈ, ਹੋਰ ਇਲਮ ਸਭ ਦੇ ਅੰਦਰ ਹੈ, ਮਗਰ ਬਗੈਰ ਉਸਤਾਦ ਨਹੀਂ ਮਿਲਦੇ, ਆਪਣੇ ਆਪ ਨਹੀਂ ਅੰਦਰ ਪ੍ਰਗਟ ਹੁੰਦੀ। ਸੋਚ ਲਓ ਇਸੇ ਤਰ੍ਹਾਂ ਰਾਮ ਸਾਹਿਬ ਦੇ ਅੰਦਰ ਆ, ਜਦ ਤੱਕ ਉਹ ਭੇਦੀ ਫਕੀਰ ਨਾ ਮਿਲੇ, ਜਦ ਤੱਕ ਜਿਸ ਕੇ ਅੰਦਰ ਵਸੇ ਨਿਰਕਾਰ ਜਿਸ ਕੀ ਸੀਖ ਤੇਰੇ ਸੰਸਾਰ। ਇਹ ਉਹਨੇ ਦਾਤ ਆਪਣੇ ਹੱਥ 'ਚ ਰੱਖੀ, ਅਸੀਂ ਰੋਜ਼ ਹੀ ਪੜ੍ਹਦੇ ਹਾਂ ਬਾਣੀ 'ਚ, ਜਿਵੇਂ ਇਹਨੇ ਕਿਹਾ ਦਰਮਦਾਰੀ ਮੇਰਾ ਸਤਿਗੁਰ, ਇੱਕ ਵੀ ਸਭ ਗਾ ਗੁਰਾਨ ਸਾਹਿਬ ਕੀ ਕਹਿੰਦੇ ਨੇ, ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਥਾਪੋ ਥਾਪੇ, ਆਪੇ ਵੇਖ ਵਿਖਦਾ ਪਿਆਰਾ, ਕਰਚੋਜ ਵੇਖੇ ਭਰਾ ਆਪੇ, ਆਪੇ ਬਣਕਣ ਸਭ ਦਾ ਪਿਆਰਾ, ਆਪੇ ਗੁਰੂ ਜਾਪੇ, ਆਪੇ ਗੁਰੂ ਦਾ ਚੋਲਾ ਪਾਉਂਦਾ, ਆਪੇ ਸਤਿਗੁਰ ਆਪੇ ਚੇਲਾ ਉਪਦੇਸ਼ ਕਰੇ ਪ੍ਰਭ, ਆਪੇ ਆਪੇ ਸਿੰਘੀ ਨਾਂ ਦਾ ਪਿਆਰਾ, ਤੁਹਾਨੂੰ ਆਪ ਬਜਾਏ, ਆਪੇ ਆਪੇ ਤੀਰ ਤੁਲੜਾ ਪਿਆਰਾ, ਸੋਚੋ ਆਪੇ ਨਾਮ ਜਪਾਇਣ ਦਾ ਪਿਆਰਾ, ਆਪੇ ਜਪ ਜਾਪੇ, ਉਹਨੇ ਦਾਤ ਆਪਣੇ ਹੱਥ 'ਚ ਰੱਖੀ ਹੈ, ਦਿੰਦਾ ਉਹਨੂੰ ਹੈ ਜਿਹਨੂੰ ਸੱਚੀ ਤੜਪਾ, ਸੱਚੀ ਲਗਨਾ, ਸੱਚਾ ਪ੍ਰੇਮ ਹੈ, ਬਾਕੀ ਨਾ ਇਹ ਉਹਦੇ ਹੱਥ 'ਚ ਹੈ। ਹਾਂ ਇਹ ਸਤਿਗੁਰ ਹੈ ਜਿਹੜਾ ਮੁਕਤੀ ਦਾ ਦਾਤਾ ਹੈ। ਹਾਂ ਬਾਹਰ ਹਜ਼ਾਰਾਂ ਗੁਰੂ ਕਾਲੋ ਕਦੇ ਛੁਟਕਾਰਾ ਨਹੀਂ, ਜਦ ਤੱਕ ਇਹ ਨਹੀਂ। ਹਾਂਜੀ ਜਿਹਨੂੰ ਪੁੱਛੋ ਗੁਰੂ ਮੇਰੇ, ਜਿਹਨੂੰ ਪੁੱਛੋ ਮੈਂ ਤਾਂ ਗੁਰੂ ਕੀਤਾ, ਜਿਹਨੂੰ ਪੁੱਛੋ ਮੈਂ ਤਾਂ ਨਾਮ ਲਿਆ, ਨਾਮ ਕਿੱਥੇ, ਨਾਮ ਤਾਂ ਅਲੱਗ ਚੀਜ਼ ਹੈ। ਪਲਟ ਸਾਹਿਬ ਲਿਖਦੇ ਨੇ, ਪੜ੍ਹ ਬਈ ਕਿੱਥੇ ਕਿਤਾਬ ਹੈ, ਨਾਮ ਨਾਮ ਸਭ ਨਾਮ ਨਾਮ ਸਭ ਕਹਿਤ ਹੈ, ਨਾਮ ਸਭਾਇਆ ਕੋਏ, ਨਾਮ ਨਾਮ ਸਭ ਕਹਿਤ ਹੈ, ਨਾਮ ਨਪਾਇਆ ਕੋਏ, ਨਾਮ ਨਪਾਇਆ ਕੋਏ, ਨਾਮ ਕੀਵਤ ਹੈ ਨਿਆਰੀ, ਵਹੀ ਸ਼ਕਤ ਕੋ ਮਿਲੇ ਜਿਨ੍ਹੋਂ ਨੇ ਆਸਾ ਮਾਰੀ। ਕਹਿੰਦੇ ਨਾਮ ਅਜੀਬ ਦੌਲਤ ਹੈ, ਅਜੀਬ ਚੀਜ਼ ਹੈ, ਮਿਲਦੀ ਕਿਹਨੂੰ ਹੈ, ਜਿਹਨੇ ਦੁਨੀਆਂ ਦੀ ਆਸਾ ਤ੍ਰਿਸ਼ਨਾ ਛੱਡੀ ਉਹਨੂੰ ਮਿਲਦੀ ਹੈ, ਐਵੇਂ ਨਹੀਂ, ਇਹ ਦੁਨੀਆਂ ਦੀ ਆਸਾ ਤ੍ਰਿਸ਼ਨਾ ਤਾਂ ਵਧੀਆ ਪਿਆ। ਹਾਂ ਇੱਕ ਇੱਕ ਖਿਆਲ ਪੂਰਾ ਹੁੰਦਾ ਅੱਗੇ ਫਿਰ ਖੜਾ ਕਰ ਲੈਂਦਾ, ਇੱਕ ਹੋਰ ਖਿਆਲ ਹੁੰਦਾ ਫਿਰ ਖੜਾ ਕਰ ਲੈਂਦਾ, ਅੱਗੇ ਤੇ ਅੱਗੇ ਵੱਧਦਾ ਹੀ ਗਿਆ, ਮਾਰੀ ਤਾਂ ਉਹੀ ਕੱਢਦਾ। ਇੱਕ ਸੁਥਰਾ ਸੀ, ਉਹਨੇ ਬਣਾਇਆ ਮਕਾਨ, ਉਹਨੇ ਪੁੱਛਿਆ ਵੀ ਕੱਚੇ ਮਕਾਨ ਹੁੰਦੇ ਉਹਨਾਂ ਦੇ ਨਾਲ ਛੱਤਾਂ ਥੰਮੀਆਂ ਦਿੰਦੇ ਸੀ ਕਿ ਛੱਤ ਮਜ਼ਬੂਤ ਕਿਵੇਂ ਹੋਵੇ, ਅਖੇ ਜੀ ਥੰਮੀ ਦੇਵੇ, ਉਹ ਜਿਉਂ ਥੰਮੀਆਂ ਦੇਣ ਲੱਗਿਆ ਥੰਮੀ ਤੇ ਥੰਮੀ, ਥੰਮੀ ਤੇ ਥੰਮੀ, ਆਪ ਵੀ ਬਾਹਰ ਸਮਾਨ ਵੀ ਬਾਹਰ।
ਉਹਨੂੰ ਪੁੱਛਿਆ ਬਈ ਇਹ ਕੀ ਗੱਲ, ਕਿਵੇਂ ਖੜਾ ਹੈ ਇੱਥੇ, ਸਮਾਨ ਕਿਵੇਂ ਬਾਹਰ ਰੱਖਿਆ? ਅੰਦਰ ਕਹਿੰਦੇ ਕਿਆ ਅੰਦਰ ਜਗ੍ਹਾ ਹੁੰਦੀ, ਹੋਰ ਥੰਮੀ ਨਾ ਦੇ ਲੈਂਦਾ? ਸੋਚੋ, ਅੰਦਰ ਦੁਨੀਆਂ ਦੇ ਖਿਆਲ ਪਰੇ ਮਾਲਕ ਵੀ ਵਸਾਰਦਾ, ਥੰਮੀ ਅੰਦਰ ਉਹ ਕੱਢਦਾ, ਅੰਦਰ ਥੰਮੀਆਂ ਪਾਈਆਂ ਪਈਆਂ ਨੇ, ਕਿੱਥੇ ਆ ਗਏ ਮਾਲਕ ਵੱਲੋਂ? ਸੋਚੋ, ਇਹਨੇ ਕੰਮ ਲੈਣਾ ਸੀ ਜਿਵੇਂ ਉਹਨੇ ਮਕਾਨ ਤੇ ਕੰਮ ਲੈਣਾ ਸੀ, ਇਹ ਜਿਸ ਨੂੰ ਪਾਲ ਕੇ ਕੰਮ ਲੈਣਾ, ਪਾਲਣ ਪਾਲਣ ਦੇ ਬੰਦੋਬਸਤਾਂ ਚ ਨਿਕਲ ਗਿਆ ਸਾਰੀ ਉਮਰ, ਬੋਲੋ ਅੱਗੇ ਤੇ ਅੱਗੇ ਹੋਰ ਬੰਦੋਬਸਤ ਵਧਾਉਂਦਾ ਹੀ ਗਿਆ। ਜੇ ਕੱਪੜਿਆਂ ਦਾ ਖਿਆਲ ਪਿਆ, ਪਹਿਲਾਂ ਕਹਿੰਦਾ ਤਨ ਟਕਿਆ ਜਾਵੇ, ਖੱਦਰ ਹੋਵੇ, ਖੱਦਰ ਹੋ ਜਾਣ ਫਿਰ ਕਹਿੰਦਾ ਲੱਠਾ ਹੋਵੇ, ਲੱਠਾ ਹੋਵੇ ਪਾਪ ਨਹੀਂ ਹੋਵੇ, ਫਿਰ ਕਹਿੰਦਾ ਕੈਲਰੀ ਨਾ ਹੋਵੇ, ਵਾਧਾ ਹੀ ਵਾਧਾ ਚਲਿਆ ਗਿਆ, ਉਲਝ ਗਿਆ। ਜੇ ਖਾਣੇ 'ਚ ਤਾਂ ਇਹਨਾਂ ਜੁਲਝ ਗਿਆ, ਜੇ ਮਕਾਨਾਂ 'ਚ ਤਾਂ ਇਹਨਾਂ ਜੁਲਝ ਗਿਆ। ਸੋਚ ਲਓ ਅੰਦਰ ਥੰਮੀਆਂ ਗੱਲ ਲੀਆਂ, ਅੰਦਰ ਕਿੱਥੇ ਆਵੇ ਮਾਲਕ ਬੋਲੋ? ਹਾਂ, ਦੂਜਿਆਂ ਨੂੰ ਲੈ ਲਓ ਜਿਹੜੇ ਭਗਤੀ ਕਰਦੇ ਨੇ, ਉਹਨਾਂ ਦਾ ਵੀ ਹਾਲ ਆ। ਇੱਕ ਸ਼ਬਦ ਆਉਂਦਾ ਉਹਦੇ ਜਗਜੀਤ ਸਾਹਿਬ ਦਾ ਕਿ ਪੰਡਿਤ ਆਪਣੀ ਪੰਡਤਾਈ 'ਚ ਭੁੱਲ ਗਏ, ਜੋਗੀ ਜੋਗਪਣੇ 'ਚ ਭੁੱਲ ਗਏ, ਤਪੱਸੀ ਤਪੱਸਿਆ 'ਚ ਭੁੱਲ ਗਏ। ਸੋਚੋ, ਕੋਈ ਛੱਡ ਦਰਸ਼ਨ 'ਚ ਭੁੱਲ ਗਿਆ, ਤੀਰਥ ਨਾ ਨਾ ਕੇ ਮਨ ਸਾਫ਼ ਨਾ ਹੋਇਆ, ਕਹਿੰਦੇ ਸਾਰੇ ਭੁੱਲੇ, ਨਾਮ ਦਾ ਕਿਸੇ ਨੂੰ ਖਿਆਲ ਨਹੀਂ ਅੰਦਰ ਪ੍ਰਗਟ ਕਰਨ ਦਾ। ਹਾਂ ਹਾਂਜੀ, ਥੰਮੀਆਂ ਕੱਢਣ ਲੱਗੇ ਕਿੰਨਾ ਟਾਈਮ ਲੱਗਦਾ? ਸੋਚੋ, ਇੱਕ ਮਕਾਨ ਦੀਆਂ ਥੰਮੀਆਂ ਕੱਢੋ ਤੇ ਕਿੰਨਾ ਟਾਈਮ ਲੱਗੂਗਾ? ਇਹ ਦੁਨੀਆਂ ਦਾ ਖਿਆਲ ਕੱਢਣ ਕੁਛ ਕਾਲੇ ਪਏ ਨੇ, ਜੇ ਥੋੜੀ ਥੋੜੀ ਵੀ ਕੱਢੇ ਤਾਂ ਮਾਲਕ ਅੰਦਰ ਆ ਜਾਂਦਾ, ਉਹਨੇ ਵਸਣ ਆ ਜਾਂਦਾ, ਇਹਨੂੰ ਅੰਦਰ ਰਸਤਾ ਮਿਲ ਜੇ। ਉਹ ਫਕੀਰਾਂ ਦੇ ਜ਼ਰੀਏ ਰਸਤਾ ਮਿਲਦਾ, ਜਿਹੜਾ ਫਕੀਰ ਰਸਤਾ ਦਿੰਦੇ ਨੇ ਉਹ 'ਚ ਐਡੀ ਤਾਕਤ ਹੈ, ਜਿਵੇਂ ਬਿਜਲੀ ਤੇ ਮਸ਼ੀਨ ਲਾ ਦਿੰਦੇ, ਬਹੁਤਾ ਕੰਮ ਕਰਨ ਲੱਗ ਜਾਂਦੀ ਹੈ, ਇਸ ਤਰ੍ਹਾਂ ਮੈਲਾ ਕੱਢਣ ਲੱਗ ਜਾਂਦਾ ਉਹ। ਹਾਂ, ਪਰ ਉਹਦੇ ਪਤਾ ਹੀ ਨਹੀਂ, ਬਾਣੀ ਵੀ ਪੜ੍ਹਦੇ ਆ ਪਤਾ ਨਹੀਂ ਕਿਆ ਪੜ੍ਹ ਬਈ, ਤੂੰ ਉਸ ਬੋਲ, ਚੱਲ ਆ ਬੋਲ, ਛੱਡ ਉਹ ਬੋਲੋ ਕਿ ਨਾ ਜਾਕੂ ਮੁਸ਼ਕਲ, ਉਹ ਦੋ ਕੜੀਆਂ ਬੋਲ, ਇਹ ਸ਼ਬਦ ਗੁਰੂ ਅੰਗਦ ਸਾਹਿਬ ਦਾ, ਜਾਕੂ ਮੁਸ਼ਕਲਾਤ ਬਣੇ ਢੋਈ ਕੋਈ ਨਾ ਦੇ, ਇਹਦੇ ਵਿੱਚ ਆਉਂਦਾ ਹੈ। ਇਹ ਦੱਸਦੇ ਆ ਉਹਨੇ ਸਾਫ਼ ਜ਼ਾਹਰ ਕੀਤਾ, ਜਿਹੜਾ ਫਕੀਰਾਂ ਦਾ ਦੱਸਿਆ ਨਾਮ ਹੈ ਸਿਮਰਨ, ਜਿਹੜਾ ਆਮ ਦੁਨੀਆਂ ਦੇ ਸਿਮਰਨ 'ਚ ਕਿੰਨਾ ਫਰਕ ਆ। ਹਾਂ, ਲਫ਼ਜ਼ਾਂ 'ਚ ਨਹੀਂ, ਲਫ਼ਜ਼ਾਂ ਹਰੇਕ ਦੱਸ ਸਕਦਾ, ਦੋ ਲਫ਼ਜ਼ਾਂ ਹਰੇਕ ਦੱਸ ਸਕਦਾ, ਉਹ ਕੋਈ ਹੋਰ ਚੀਜ਼ ਹੈ। ਜਿਹੜੇ ਮਾਲਕ ਦੇ ਹੁਕਮ ਨਾਲ ਫਕੀਰ ਆਉਂਦੇ ਨੇ ਉਹਨੇ ਦਰਗਾਹ 'ਚ ਨਾਮ ਦਰਜ ਹੁੰਦਾ, ਜਿਵੇਂ ਇੱਥੇ ਕੋਈ ਭਰਤੀ ਕਰਨਾ ਆਉਂਦਾ ਉਹ ਵੀ ਫਕੀਰ ਆਉਂਦੇ ਨੇ। ਜਿਵੇਂ ਇੱਥੇ ਕਿੰਨੇ ਭਰਤੀ ਵਾਲੇ ਆਉਂਦੇ ਨੇ, ਕੋਈ ਕਲਰਕ ਭਰਤੀ ਕਰਨਾ ਆਉਂਦਾ, ਕੋਈ ਪਟਵਾਰੀ ਭਰਤੀ ਕਰਨਾ ਆਉਂਦਾ, ਕੋਈ ਤਹਿਸੀਲਦਾਰ ਭਰਤੀ ਕਰਨਾ ਆਉਂਦਾ, ਸੋਚ ਲਓ ਕੋਈ ਸਿਵਲ ਸਰਵਿਸ ਦੇ ਆਉਂਦਾ, ਕੋਈ ਸੈਂਟਰ ਦੇ ਆਉਂਦੇ ਨੇ, ਬਸ ਇਸੇ ਤਰ੍ਹਾਂ ਅੰਦਰੋਂ ਵੀ ਆਉਂਦੇ ਨੇ, ਆਪਣੀ ਆਪਣੀ ਭਗਤੀ ਸਿਖਾਉਂਦੇ ਨੇ। ਜਿਹਨਾਂ ਦਾ ਇਹ ਨਾਮ ਦਰਜ ਹੋ ਜੇ, ਬਸ ਉਹ ਹੈ, ਉਹਦਾ ਨਾਮ ਹੈ। ਹਾਂ, ਦੋ ਲਫ਼ਜ਼ਾਂ ਨੇ ਕੀ ਇਹ ਲਫ਼ਜ਼ ਬਦਲਦੇ ਹੀ ਰਹੇ ਨੇ, ਬਦਲਦੇ ਰਹਿਣਗੇ। ਹਾਂ ਸੁਣੋ ਕੀ ਕਹਿੰਦੇ ਨੇ, ਕਾਮ ਕ੍ਰੋਧ ਦੇ ਵਸ ਚ ਹੋਵੇ, ਪੈਸੇ ਪਿੱਛੇ ਇੰਨਾ ਲੋਭ ਵੀ ਹੋਵੇ, ਪੈਸੇ ਪੈਸੇ ਪਿੱਛੇ ਮਰਦਾ ਹੋਵੇ। ਹਾਂ ਸੁਣੋ ਗੌਰ ਨਾਲ, ਇਹ ਕੀ ਕਹਿੰਦੇ ਨੇ, ਹਾਂ ਇੱਕ ਇੱਕ ਕੜੀ ਵੀ ਲਵੇ ਬਾਣੀ ਦੀ, ਐਡਾ ਖੋਲ ਦਿਆ ਕੋਈ ਠਿਕਾਣਾ ਨੀ, ਪਰ ਕੋਈ ਵਿਚਾਰਦਾ ਹੀ ਨਹੀਂ। ਹਾਂ ਕਾਮ
ਖਿਲਵੇ ਕਿਆ ਚੋਰੀ ਡਕੈਤੀ ਪਰਾਈਆਂ ਇਸਤਰੀਆਂ ਚ ਵੀ ਜਾਂਦਾ ਹੈ ਸ਼ਰਾਬ ਖਵਾਬ ਸੋਚੋ ਰਾਕਸ਼ੀ ਬੁੱਧੀ ਬਣਿਆ ਏਡਾ ਪਾਪੀ ਹੈ मालिक का नाम नहीं सुनिया कोई कन्नी की आवाज भी नहीं पई सोचो अगर कोई ऐसा फकीर मिल जाए तरीका दसे वो जपे तो थोड़े जे नाल छुटकारा हो जाता बहुत कुछ ऐसा हो जाता सोचो यदा अखीर फैसला देंगे ने कितों मिलता है दूसरे पासे ले लो ये तो यह है जिहड़ा फकीर वाला नाम है दूजे पासे लो जिहड़ा आम दुनिया करती है ਸਿਮਰਤੀਆਂ ਵੇਦ ਸਾਰੇ ਜ਼ਬਾਨੀ ਯਾਦ ਹੋਣ ਬੋਲੋ ਤਪ ਕਰਦਾ ਹੋਵੇ ਜੋਗ ਸਾਧਦਾ ਹੋਵੇ ਅੜਸਠ ਤੀਰਥ ਦੀ ਯਾਤਰਾ ਵੀ ਕਰਦਾ ਹੋਵੇ ਉੱਥੇ ਵੀ ਨਾ ਕੇ ਆਵੇ ਤਪ ਤਰ ਜੋਗੀਆ खट कर्म क्या विद्या पढ़ना ते पढ़ाना या करना ते कराना दान देना ते लेना दुगने क्या बाहर ठाकर मंदिर पूजा भी सब कुछ करता होवे खट कर्म ते ਅਸੀਂ ਕਹਿੰਦੇ ਸੁਰਗਾ ਨੂੰ ਜਾਂਦਾ ਉਹ ਕਹਿੰਦੇ ਨਰਕਾਂ ਨੂੰ ਜਾਊ ਬੋਲੋ ਗੁਰਾਂ ਸਾਡੇ ਪੂਰਨ ਤਾਕਤ ਦੇ ਫੈਸਲੇ ਨੇ ਇੱਕ ਫਕੀਰ ਨਾ ਹੋਲੇਗਾ ਜਪ ਤਪ ਸੰਜਮ ਕਾਇਆ ਕਸਨਾ ਸੰਖ ਜੋਗ ਵਰਦਾਨਾ ਯਾ ਤੇ ਨਹੀਂ ਬ੍ਰਹਮ ਸੁ ਮੇਲਾ ਗੁਣ ਹਰ ਕਰਮ ਬਣਾਉਣਾ ਸਾਰੇ ਬੰਧਨ ਨੇ ਸੋਚੋ ਕਿੱਥੇ ਹੁਣ ਫੈਸਲਾ ਦਿੰਦੇ ਨੇ ਕਿ ਕਿੱਥੋਂ ਮਿਲਦਾ ਅਖੀਰ ਚ ਆ ਕੇ ਹਾਂਜੀ जिथे वो पार ब्रह्म जेड़ा ब्रह्म देश से पार शक्ति है वो मेहर करे ताओ साधु मिलता है साधु किनु कहने ने ए नी बिरंगे कपड़े पाले साधु बन गया चोले पाले साधु बन गया साधु किनु कहने पार ब्रह्म हृदय साध हृदय वसे नानक उदरे साध संग रसे जेड़ा ब्रह्म देश से पार पार ब्रह्म जांदा ओदा ना साधु है ये सब कहने ने साध सोई जिन ए गल लीना नौ दरवाजे प्रगट कीना इस मंदिर के नौ दरवाजे ने दो अखां दे दो कन्ना दे दो नक दे छी एक मुंह दा साधो टटी पछा दे नौ दरवाजे प्रगट कीना दसवां खोल जाए जिन दीना जा कुफल राय मारा है इत्थे ए अंदरला खोले दसवां फिर आगे सेत सुनना भाई मान सरोवर बैठन आई अगे मान सरोवर आया अंबर अगे जाके मान सरोवर आया अंबरसर जी नू कहने पराग जी नू कहने ओ नाम दा तीर्थ उथे मानसरोवर बैठन आई हंसन मिल हंसा हो जाई मिले जो हमें हारा है उते अमृत दा हारा है वो अमृत पींदे ने उहदा नाम साधु है जेड़ा सचखंड जांदा सतलोक जांदा है उहदा नाम संत है गल्लां दा नाम संत नहीं हां हां जी कृपा करे जिस पार ब्रह्म दो दिन कपड़ा पाउंदा बन गया साधु बन गया चलो भाई हां।
ਕੋਈ ਬਿਰਲਾ ਕਿੰਨੇ ਸਾਧੂ ਨੇ ਦੁਨੀਆਂ ਸੋਚ ਲਓ ਪਹਿਲਾਂ ਸੁਣਦੇ ਸੀ 52 ਲੱਖ ਹੈ ਹੁਣ ਤਾਂ ਪਤਾ ਨਹੀਂ ਕਿੰਨੇ ਲੱਖ ਹੋਣੇ ਨੇ ਕਨ ਕਰੋੜਾਂ ਤੇ ਪਹੁੰਚ ਗਏ ਉਹਨਾਂ ਨੇ ਇੱਟੀ ਚੱਕੀ ਤੇ ਸਾਧੂ ਨਿਕਲਦਾ ਲੇਕਿਨ ਹੁਣੇ ਨੇ 2-4 ਕਿਤੇ ਸਾਰੀ ਦੁਨੀਆਂ ਚ ਹਾਂਜੀ ਕਿਰਪਾ ਕਰੇ ਜਿਸ ਪਾਰ ਰਹਿਣ ਜਿੱਥੇ ਉਹ ਮਾਲਕ ਮਿਹਰ ਉਹਨੂੰ ਸਾਧੂ ਸੰਗ ਮਿਲਦਾ ਹਾਂ ਉਹਦੀ ਮਿਹਰ ਤੇ ਬਗੈਰ ਨਾ ਹਾਂਜੀ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ ਜਿਉਂ ਜੋ ਸਾਡਾ ਤੁਲਕ ਹੈ ਉਧਰ ਮਾਲਕ ਨਾਲ ਤੁਲਕ ਹੈ ਉਹ ਕਿਸਮ ਦੇ ਵਿਚੋਲੇ ਨੇ ਕੋਲ ਕਮਾਈ ਮਿੱਤਰ ਵਿਚੋਲੇ ਜੈ ਮੈਨੂੰ ਕੰਤ ਪਛਾਣਾ ਉਹਨਾਂ ਦੇ ਜ਼ਰੀਏ ਜਾ ਸਕਦੇ ਹੋਰ ਕੋਈ ਤਰੀਕਾ ਨਹੀਂ ਪਹਿਲੀ ਦੂਜੀ ਚ ਜਾਂ ਤੀਜੀ ਚ ਉਹ ਅਗਰ ਪਛਾਣੇ ਮਾਸ ਐਮ ਜੀ ਹੈ ਮਿਡਲ ਹੈ ਮੈਟ੍ਰਿਕ ਹੈ ਐਮ ਏ ਹੈ ਬੀ ਏ ਪਛਾਣ ਸਕਦਾ ਇਸ ਤਰ੍ਹਾਂ ਅਸੀਂ ਨਹੀਂ ਪਛਾਣ ਸਕਦੇ ਜੇ ਅਸੀਂ ਪਛਾਣ ਸਕਦੇ ਫਿਰ ਤਾਂ ਅਸੀਂ ਸਾਧੂ ਦੇ ਵੱਡੇ ਹੋ ਗਏ ਇਹ ਮਾਲਕ ਦੀ ਮਿਹਰ ਨਾਲ ਮਿਲਦਾ ਸੱਚੀ ਤੜ ਪਾਲੇ ਨੂੰ ਮਿਲਦਾ ਜਿਹਨੂੰ ਮਿਲ ਜੇ ਬਸ ਦੁਰਲਭ ਦਰਸ਼ਨ ਸਾਧ ਕਾ ਪਹਿਲੇ ਸਾਧੂ ਮਿਲਣਾ ਹੀ ਮੁਸ਼ਕਿਲ ਹੈ ਦੁਰਲਭ ਗੁਰ ਉਪਦੇਸ਼ ਫਿਰ ਅਧਿਕਾਰੀ ਵਗੈਰਾ ਨਾਮ ਨਹੀਂ ਮਿਲਦਾ ਰਸਤਾ ਨਹੀਂ ਮਿਲਦਾ ਫਿਰ ਦੁਰਲਭ ਕਰਬਾ ਕੱਢਣਾ ਹੈ ਫਿਰ ਨਾਮ ਜਪਣਾ ਔਖਾ ਫਿਰ ਜੇ ਜਪਦਾ ਵੀ ਹੈ ਮੈਂ ਆ ਗਈ ਤੰਗ ਮਾਰਿਆ ਗਿਆ ਜਾਂ ਕਰਮ ਅੱਗੇ ਖੜੇ ਹੋਏ ਦੁਰਲਭ ਪਰ ਚਲੇ ਫਿਰ ਜਲਦੀ ਮਾਲਕ ਦੀ ਪ੍ਰਾਪਤੀ ਨਹੀਂ ਹੁੰਦੀ ਪਹਿਲੇ ਸਾਧੂ ਮਿਲਣਾ ਮੁਸ਼ਕਿਲ ਹੈ ਜੇ ਮਿਲ ਜਾਏ ਬਸ ਫਿਰ ਬਣ ਗਿਆ ਕੰਮ ਫਿਰ ਤਾਂ ਸ਼ੁਰੂ ਹੋ ਗਿਆ ਤਾਂ ਹਾਂ ਗੱਲ ਸਮਝ ਨਹੀਂ ਆਉਂਦੀ ਅਸੀਂ ਐਂ ਬਹਿ ਜਾਂਦੇ ਹਾਂ ਸੋਚੋ ਕੀਮਤੀ ਗੱਲ ਹੈ ਜੋ ਰਾਜ ਇੱਥੇ ਹੈ ਜੋ ਰਾਜ ਹੈ ਇੱਥੇ ਸ਼ੁਰੂ ਹੁੰਦਾ ਹੈ ਬਾਕੀ ਅੱਗੇ ਤਾਂ ਪੱਗ ਵਾਲੇ ਨੂੰ ਹੈ ਜਿਹਨੂੰ ਗਾਹਾਂ ਰਸਤਾ ਮਿਲੇ ਇੱਥੇ ਸ਼ੁਰੂ ਹੁੰਦਾ ਸੋਚੋ ਕਿਤੇ ਤਵਜੋ ਪਾ ਲਓ ਇਹ ਅਸੀਂ ਬਾਹਰ ਰੱਖਣ ਦੇ ਜ਼ਰੀਏ ਬਾਹਰ ਤਵਜੋ ਕਰਤੀ ਮਿੱਟੀ 'ਚ ਦੇਖ ਲਓ ਕਿੱਡੇ ਕਿੱਡੇ ਡੰਬਰ ਬਣਾਏ ਨੇ ਕਿਸੇ ਨੇ ਆ ਕੁਛ ਬਣਾਇਆ ਕਿਸੇ ਨੇ ਕੁਛ ਬਣਾਇਆ ਇੰਨੀ ਸਾਰੀ ਤਵਜੋ ਬਾਹਰ ਖਿੱਚੀ ਸਿੜਤੀ ਜੇ ਅੰਦਰ ਸਮੇਟ ਲੈ ਇਹਨੂੰ ਰਾਹ ਮਿਲ ਜੇ ਕਿਸੇ ਕੁਛ ਨਾ ਕੁਛ ਮਿਲ ਜੇ ਅੰਦਰ ਪ੍ਰਾਪਤੀ ਹੋ ਜੇ ਸੋਚੋ ਜੇ ਅੰਦਰ ਕੁਛ ਜਾਵੇ ਫਿਰ ਜਿੱਥੇ ਜਾਈ ਜੀ ਪੂਜਾ ਤਵੱਜੋ ਕਰੂ ਉੱਥੇ ਜਾਊਗਾ ਬਸ ਗਲਤ ਆਇਆ ਹਾਂ ਜੇ ਅੰਦਰ ਰਾਮ ਨਾਮ ਨੂੰ ਪ੍ਰਗਟ ਕਰ ਲਏ ਫਿਰ ਇਹ ਸੋਚ ਨਰਸ ਗੁਰ ਖਿਲਾਰੀ
जे शीर शिव संतोष दिला ले फिर भी कुछ फायदा उठा लूंगा, कुछ सुरगन चले जाऊ चंगे कर्म नाल। सोचो जे राम नाम नु पकड़ लगे तो बस है, जिथे पाओ तवज्जो ए तवज्जो ते है सारे। हां जेड़ी भगती करो सारियां खोल छड़े दुकाना मालिक ने जेड़ी करे। हां कोई पटवारी ना उखे लो, क्लर्क दी लै लो, कोई तहसीलदार दी लै लो, कोई सोचो मिलदी है भागा नाल वो भी। बस इसे तरह है जेड़ी भगती करे, जिन्हें भूत बनना भूतों की करे, पितर बनना पितरों की करे, देव देवते बनो, जे जिंदा राम की करता तो जिंदा राम को जिदी करूगा उत्थे जाऊगा। बस गल तो इन है, बाहर दुनिया जैसे किमें आने हैं किमें चुरासी फोकते हैं, ये साढ़े ख्याल के मुताबिक है। क्या पहले सन तन का प्यार है, सारी उम्र पालन की गुजारी, इन्हें छड़ना नहीं चाहता, सारी उम्र यह बंदोबस्त किया, मरण लग्या खुल खुल करता है, रोटी नहीं चाहना दिता, टिटी पिशाब नहीं कर सकता, फिर भी कहना मरा ना जिसमें छड़ा। देख लो कोई बिरला ही कहूगा मैं छड़ा, नहीं तो कहना है वो भी दुखी होया कहूगा नहीं छड़ना नहीं चाहता। फिर क्योंकि तन मंगता है इस करके मालिक ने तन दिता, फिर साढ़े ख्याल के हिसाब न किमें जेड़े असं कर्म करते हैं वह तो सारे निचोड़ निकले, जिम्मे असर कड़ते हैं मौत के वक्त सारे नर्क निकलता है, फिर वह बुद्धि च पाया जाता है, उस अर्क के हिसाब न संकल्प उठता है। जे माया बनी ख्याल ज्यादा है तो फिर माया बनी ख्याल जाऊगा, हाँ मैं उत्थे खजाना रखा से या फलानी चीज से, वो किधर मैं उन्होंने फाणा उन्हें को जावा मैं छड़ चलिया। अंतकाल जो लक्ष्मी सिमरे ऐसी चिंता में जो मरे सप्त जून वाला लतरे, सप्त जून ही मिलती है। आदमी तन भी मिल गया, माया का प्यार उसे बिठाता। इतने एक गोल क्या नाम है गोनिया ने मंदिर का कोई आदमी प्रेमी आया, उन्हें सुनाया उसे भाई कन्हैया का गुरुद्वारा है, वह गुरुद्वारे कोई कमाई वाले रेंदे रहे हैं, कहना उसे कोई फकीर आ गया, उन्हें कहा भी मैं जाना तीर्थां ते आ मेरी गोदड़ी रख लो हूँ मैंने इस वे जरूरत नहीं, मैं क्यों बहुत चक्का तू कह चंगा भी अंदर रख जा, रखती टंगती वो चलिया गया, दो तीन साल ना आया। वो फकीर ने पूछा बई वो फकीर तो आया नहीं, वो गोदड़ी तो देखो गोदड़ी तो लियाओ या गोदड़ी चकी वे निकले सप्प, कहने मारियो ना, जब खोली वे निकले कुछ मोहर दो चार, बोलो कितने मरिया कितने आके सप बनिया, बोलो ठीक लिखे उन्होंने। अंतकाल जो लक्ष्मी सिमरे ऐसी चिंता में जो मरे सर्फ जून वाल वाल उतरे, तो माया ना प्यार कर लो बैठ जाओ बेशक बनो सप। अंतकाल जो लड़के सिमरे ऐसी चिंता में जो मरे शुक्र जून वाल वाल उतरे, अगर बच्चे ने ख्याल है नाल लै गया ख्याल तन भी मिल गया सूर दी जूनी मिल गया पिछे बच्चे पिछे रज लाए भाई। अंतकाल जो मंदिर सिमरे ऐसी चिंता में जो मरे प्रेत जून वाल वाल उतरे, घर घर प्रेत ने उन्होंने ख्याल इतने पाए ने। सोचो इस चौरासी भुगता पे ये धक्के खाता, कद सुरग नरक कद कीड़ा बनता कद पतंगा कद हाथी कद कौड़ा, ये कर्मा के सिलसिले ने इन्होंने ख्याल के मुताबिक है सारे चलता कम। हाँ जे मालिक का ख्याल अंदर वाजे सतगुर का बस छुटकारा हो जाए। हाँ जगत भिखारी हो, जिन्हें अंदर इस शब्द गुरु ने सच्चे नाम प्रकट कर लिया जगत भिखारी ने, तो मालिक भी वास्ते आया रूडो ठाकर कि वस ना आवे हर सो कुछ करे जो हर के संता पावे कीता लोड़न सोई कराइंदार फिर ना पाए कोई पाइंदा, मालिक भी उन्होंने वास्ते आया कि उन्होंने कम लेना है वो एजेंट ने जो मर्जी तरीका अख्तियार कर लेना जीवन लैके जाना होंगे किसी तरीके ले जाए। हाँ उ ना कम सवाल ना मजा सवाल ना किसी होर का
ਉਹਨੂੰ ਜੀਵਨ ਲੱਗ ਜਾਣਾ ਜਾਂ ਸੇਵਾਦਾਰੀ ਪੜ੍ਹਨਾ। ਦੇਖੋ ਰਾਮਾਨੰਦ ਨੂੰ ਕਹਿੰਦੇ ਨਾ ਕ੍ਰਿਸ਼ਨ ਦਾ ਗੁਰੂ ਸੀ, ਅਸਲ ਗੁਰੂ ਉਹ ਸੀ, ਉਹ ਰਸਤਾ ਦਿਖਾਉਣ ਵਾਲਾ ਸੀ। ਸੋਚੋ ਉਹ ਰਸਤਾ ਦਿਖਾਉਣ ਵਾਲਾ ਸੀ, ਉਹਦਾ ਚੇਲਾ ਬਣ ਕੇ ਸੋਚੋ ਉਹਨੂੰ ਲੈ ਕੇ ਗਿਆ, ਕਿਵੇਂ ਨਾ ਕਿਵੇਂ ਲੈ ਕੇ ਗਿਆ। ਸੋਚੋ ਉਹ ਕਰਮਾਂ ਦੇ ਸੁਸੀ, ਉਹ ਵਧੀਆ ਪਿਆ ਸੀ, ਉਹ ਰੋਇਆ ਕਰੇ। ਕ੍ਰਿਸ਼ਨ ਨੇ ਪੁੱਛਿਆ ਤੂੰ ਰੋਣਾ ਕਿਉਂ ਹੈ? ਕਹਿਣ ਲੱਗਾ ਜੀ ਮੈਂ ਆਹ ਜਿਹੜਾ ਵਜ਼ੀਰ ਹੈ ਨਾ, ਇਸ ਨੂੰ ਘਸੀਟ ਘਸੀਟ ਕੇ ਮਾਰਿਆ ਸੀ, ਇਹਨੇ ਹੁਣ ਮੈਨੂੰ ਘਸੀਟ ਘਸੀਟ ਕੇ ਮਾਰਨਾ, ਮੈਂ ਤਾਂ ਰੋਣਾ। ਮੈਨੂੰ ਜਦ ਗੱਲ ਯਾਦ ਆਉਂਦੀ ਹੈ, ਸਾਹਮਣੇ ਆਉਂਦਾ ਨਕਸ਼ਾ, ਮੈਂ ਤਾਂ ਰੋਣਾ। ਅਤੇ ਕਬੀਰ ਸਾਹਿਬ ਫਿਰ ਵਜ਼ੀਰ ਦੇ ਦਰਵਾਜ਼ੇ 'ਤੇ ਗਿਆ, ਉੱਥੇ ਬੈਠਾ ਰਿਹਾ। ਉਹਨੇ ਪੁੱਛਿਆ ਵੀ ਕਬੀਰ ਤੂੰ ਕਿਉਂ ਬੈਠਾ ਹੈ? ਉਹ ਵੀ ਕਮਾਈ ਵਾਲਾ ਸੀ ਕੁਛ, ਕਿਆ ਗੱਲ ਆ? ਉਹ ਕਹਿੰਦਾ ਵੀ ਗੱਲ ਆਇਆ, ਹੁਣ ਤੂੰ ਆਇਆ, ਘਸੀਟਣਾ ਮੈਂ ਮਾਫ਼ ਕਰ ਦਿੰਦਾ, ਪਰ ਮਾਰਨਾ ਮਾਫ਼ ਨਹੀਂ ਕਰਦਾ। ਕੋਈ ਜੰਗ ਲੱਗੀ ਸੀ, ਉਹਦੇ ਵਿੱਚ ਉਹਦੇ ਤੀਰ ਨਾਲ ਮਰਿਆ। ਸੋਚੋ ਐਂ ਭੱਜੀ ਪਈ ਹੈ ਸਾਰੀ ਦੁਨੀਆ। ਹਾਂ, ਇਹ ਉਹਨਾਂ ਦੇ ਵਾਸਤੇ ਹੈ ਫਿਰ, ਜੇ ਇਹਨੂੰ ਕਰ ਲਏ ਤਾਂ ਬਸ ਉਹਨਾਂ ਸੇਵਾਦਾਰੀ ਬਣਨ, ਕੁਛ ਬਣਨ, ਉਹਨਾਂ ਦਾ ਲੈ ਕੇ ਜੀਵ ਕਿਵੇਂ ਨਿਕਲੇ? ਸਹੀ, ਉਹ ਕਹਿੰਦਾ ਕਿਵੇਂ ਨਿਕਲੇ? ਹਾਂ, ਹੁਣੇ ਸੁਣਾਇਆ ਸੀ ਨਾ ਆਖਿਰ, ਕਿਆ ਤੇਰੇ ਦੁਆਰ ਖੜਾ ਭਗਵਾਨ, ਭਗਤ ਭਰਦੇ ਰਹੇ ਚੋਲੀ। ਬਸ ਉਹ ਇਸੇ ਕੰਮ ਨੂੰ ਆਉਂਦੇ ਨੇ, ਹੋਰ ਕੋਈ ਕੰਮ ਨਹੀਂ, ਕਿਵੇਂ ਹੋਵੇ? ਹਾਂ, ਸੋਚ ਲਓ ਸਾਹਿਬ ਚੌਕੀਦਾਰ, ਜਿਹਨੇ ਸਾਹਿਬ ਚੌਕੀਦਾਰ ਬਣਾ ਲਿਆ ਉਹਦੇ ਪਿੱਛੇ ਪਿੱਛੇ ਹੈ ਨਾ ਫਿਰ ਮਾਲਕ, ਜੋ ਮਰਜ਼ੀ ਮੰਗੇ ਜੋ ਮਰਜ਼ੀ ਦੇ। ਸੋਚੋ ਜੇ ਮਾਲਕ ਨੂੰ ਜਿਸ ਕੇ ਅੰਤਰ ਵਚਨ ਇਨਕਾਰ ਤੁਸੀਂ ਸਿੱਖ ਤੇਰੇ ਸੰਸਾਰ। ਸੋਚੋ ਉਹਨੇ ਉਹਦੇ ਸਿੱਖਿਆ ਨਾਲ ਕਹਾਂ ਜਾਣਾ, ਉਹਦੇ ਪਿੱਛੇ ਪਿੱਛੇ ਮਾਲਕ, ਮਾਲਕ ਵੀ ਜਾਣਦਾ ਵੀ ਇਹਨੇ ਮੇਰੇ ਜੀਵ ਲੈ ਕੇ ਜਾਣੇ ਨੇ, ਉਹਦੇ ਪਿੱਛੇ ਜਿਵੇਂ ਤੂੰ ਕਹੇ ਵੀ ਮੈਂ ਆਪਣੇ ਕਰਦਾ। ਹਾਂ, ਇਹ ਇੱਕ ਮੁਸਲਮਾਨ ਕਿਹਨੇ ਲਿਖਿਆ, ਔਲੀਆ ਰਾਹ ਕੁਦਰਤ ਅਜ਼ਲਾ ਤੀਰ ਜਸਤਾ ਬਾਗ ਗਦਾਨ ਜੇਰਾ, ਕਿ ਔਲੀਆ ਨੂੰ ਇੰਨੀ ਤਾਕਤ ਹੈ ਕਿ ਦਰਗਾਹ 'ਚੋਂ ਚੱਲੇ ਹੋਏ ਤੀਰ ਵਾਪਸ ਕਰਦੇ। ਫਿਰ ਕਿਸੇ ਨੇ ਪੁੱਛਿਆ ਕਿ ਉਹ ਮਾਲਕ ਦੇ ਸ਼ਰੀਕ ਨੇ? ਕਹਿੰਦਾ ਨਹੀਂ, ਉਹ ਮਾਲਕ ਦੇ ਪਿਆਰੇ ਬੱਚੇ ਨੇ, ਪਿਆਰਾ ਬੱਚੇ ਜੋ ਮਰਜ਼ੀ ਕਰਾ ਲੇ। ਕਹਿੰਦਾ ਨਾ ਸਾਹਿਬ ਚੌਕੀਦਾਰ, ਹਾਂ ਸੁਣੋ, ਨਾਮਦੇਵ ਦੀ ਛੱਪੜੀ ਬਣਾਈ, ਧੰਨੇ ਦੀ ਗਊਆਂ ਚਰਾਈਆਂ, ਇਹਨੇ ਨਾ ਕਰਦਾ ਫਿਰੇ, ਇਹਦੀ ਵੀ ਚੌਕੀਦਾਰੀ ਕਰਦਾ ਫਿਰੇ। ਸੋਚੋ ਕੋਈ ਕਰੇ ਸਹੀ, ਜਿਹੜੇ ਜਪਦੇ ਨੇ ਉਹਨਾਂ ਨੂੰ ਪੁੱਛੋ ਉਹਨਾਂ ਦੇ ਕੰਮ ਕਰਦਾ ਕਿ ਨਹੀਂ ਕਰਦਾ? ਇਹ ਥੋੜ੍ਹਾ ਹੀ ਕਰਦੇ ਨੇ, ਜਿਵੇਂ ਦੋ ਜਮਾਤਾਂ ਪੜ੍ਹਿਆ, ਦੋ ਜਿੰਨੀ ਵਿੱਦਿਆ ਹਾਸਿਲ ਕੀਤੀ ਉਹਨਾਂ ਕੰਮ ਕਰਨ ਲੱਗ ਜਾਂਦਾ, ਚਾਰ ਕੀਤੀ ਉਹਨਾਂ ਕਰਨ ਲੱਗ ਜਾਂਦਾ, ਦਸ ਕੀਤੀ ਉਹਨਾਂ ਕੰਮ ਕਰਨ ਲੱਗ ਜਾਂਦਾ, ਜਿਵੇਂ ਭਗਤ ਵੀਰ ਕੀਤੀ ਉੱਥੇ ਰਾਨਵਾਸ, ਇਹਨਾਂ ਦੇ ਰਾਮ ਵਸਣ ਲੱਗ ਜਾਂਦੇ, ਇਹਦੇ ਕੰਮ ਦੇਣ ਲੱਗ ਜਾਂਦੇ, ਇਹਨੂੰ ਤਸੱਲੀ ਮਿਲਣ ਲੱਗ ਜਾਂਦੇ ਆ, ਇਹਦਾ ਨਾ ਭਗਤੀ ਆ। ਹਾਂ, ਉਹ ਸੋਚੋ ਕਿਸ ਚੀਜ਼ ਦੀ ਲੋੜ ਰਹੀ? ਸੋਚ ਲਓ, ਆਪੇ ਨਠਾਉਣ ਵਾਲਾ ਮਿਲ ਗਿਆ, ਸਾਰੇ ਝਗੜੇ ਮਿਟ ਗਏ, ਨਾ ਲਾਠੀਆਂ ਦੀ ਲੋੜ ਹੈ, ਨਾ ਬੰਦੂਕਾਂ ਦੀ ਲੋੜ ਹੈ, ਨਾ ਤਲਵਾਰਾਂ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਨਹੀਂ, ਫਿਰ ਬਸ ਆਜ਼ਾਦ ਆ, ਮਾਲਕ ਆਪੇ ਸੰਭਾਲਦਾ ਫਿਰੇ। ਹਾਂ, ਕਦੋਂ ਕਦੋਂ ਕਹਿੰਦੇ ਸਵਾਲ ਕਰਦਾ, ਮਿੰਟ ਮਿੰਟ ਤੇ। ਪ੍ਰਹਲਾਦ ਆਪਣੇ ਚਾਕੀ ਦੀ ਸ਼ਕਤੀ ਨੂੰ ਮੰਨਦਾ ਸੀ, ਅੰਦਰ ਵਾਲੇ ਨੂੰ, ਤੇ ਥੰਮ ਚ ਨਿਕਲ ਕੇ ਆ ਗਏ ਨਾ, ਬਾਈ ਜਿੱਥੇ ਜਾਓ ਇਹਦੇ ਨਾਲ ਆ, ਹਰ ਵਕਤ ਸੰਭਾਲ ਤੇ ਹੈ। ਕਬੀਰ ਸਾਹਿਬ ਦੇ ਖਿਲਾਫ ਪੰਡਿਤਾਂ ਦੇ ਮੌਲਵੀਆਂ ਨੇ ਬੜੀ ਮੁਖਾਲਫਤ ਕੀਤੀ। ਇੱਕ ਦਫ਼ਾ
सारे पिंड परचे भेजते भी भंडारा है। हुण दुनिया कट्ठी हो गई, हुण बेचारा कबीर नूं जब पता लग्या बेचारा छुप गया, की करे हुण वी मैं कित्थों करां भंडारा। वो आप छुप गया, मालक ने कबीर का रूप धार के ऐसा भंडारा किया, धन कबीर धन कबीर धन कबीर धन कबीर, वो बेचारा लुकिया बैठा। तो जेड़ा कोई जाए धन कबीर धन कबीर, बड़ा भंडारा किया, वो सोचे भी आ की है। फिर देखे मालक का खेल है, सोचो नहीं लाज रखता है। हाँ लाज तजाज राम पर दार दिया सिर भार, पलटू सोवे मगन में साहेब चौकी। बाप जी आ गया चाहो बेटा, सोचो कीमती गल है। बाप नू बाप की आग्या च रहा है, कोई चीज मंगता नहीं, मां बाप आपे फिक्र पै जाता सारा। उन्होंने सोचो आग्या च रहा हर तरह, वो तो कोई चीज भी नहीं मंगता, उन्होंने आप फिक्र पै जाता रोटी खाधी कि नहीं खाधी। बोलना इन रोटी खिलाओ बे, इन कपड़ा दो बे, मैंने ये दो बे ये दो बे, सोचो। तो फिर मालिक नहीं करूंगा, जे एक बाप करता वो नहीं करूंगा, वो तो बने का है। हाँ फरीदा जे तू मेरा हो जाए, हो रहे हैं सब जग तेरा हो, फिर उन्हें लाई खड़ा खजाने, सब खजाने तैयार ने। देखो इतने गवर्नमेंट अफसर रखती है, उन्हें तो कम लेंदी है, उन्हें दफ्तर बना के दिंदी है, कुर्सियां मेज सब कुछ दिंदी है, कागज दिंदी है, नौकर चाकर देंगे ने। तो फिर वो कंगाल गवर्नमेंट है, वो कोई कंगाल गवर्नमेंट है, उसने बनाई है भी, सोचो उन्हें देन दे रहा। फिर वो नहीं दे सकती, क्यों मंगते फिरे, नहीं तो लगी पी है फकीर चंगे मानते, बस करो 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 करो, लगी पी है सब माया ने चक्कर च पा छे सबनों, क्या दृष्टि क्या त्यागी, जहां देखो बाहर भीतर खटखट माया लागी। अब तुझे सामने लिखे पढ़ गई संतो, माया का खेल वड्डा है, रिद्धिया सीधे माया का चक्कर है। हाँ संतो माया सजी ना जाई, सदा एक संग रहते हैं जैसे बेल वृक्ष लिपटाई, काम सजे तो क्रोध ना छूटे, क्रोध सजे और लोभा, लोभ सजे और आशा बाढ़े, मान बढ़ाई शोभा, ग्रह चाक फिर मरी बनावे, उदे अस्त दे फेरी, कुटुंब छोड़ सिद्ध साखा मुंडे, ममता बड़े घनेरी, देखन को पैसा नहीं छुए, कौड़ी मिले ना छोड़े, गुरु भंडारा हेत नाम ले, मांग मांग धन जोड़े, कर्म संजोग मिले ना जब लो, तब लो महाविरागी, मिले ना कर संतोष रहे मन, तृष्णा पीछे लागी, शेष समीप पुजावन के हेत सौ जोजन चल जावे, हमें छोड़ मत और को मानो, बस सारे यही लगी पई है, मैं बड़ा मैं बड़ा मैं बड़ा बड़ा फकीर नूं गल तू फौज भर्ती करनी है, सोचो फकीर तो कहने जिथों तेन लाभ मिलता लै ला, बस खट ला कुछ, जे तू चंगी चीज मिल जाए तो बेशक लै ला, उन्हें दे उपदेश हों। हां सोई त्यागी जो करे ना इच्छा, परम संसार शाह कोई आदमी आया कहने लगे जे तू तेन कुछ चीज जो सन बाबा जी ने दसा तेन दसता, एदू तेन वधिया चीज मिलती है तो बेशक लै ला, सानू भी दस बोल। हां ए है फकीरी, सोई त्यागी जो करे ना इच्छा, मिले द्वेष न माने, कहे कबीर सुनो भाई साधो, माया झूठी जाने। देत लेत सुनो, फकीरा ने कसर भी नहीं छड़ी, लिखने की भी कसर नहीं छड़ी, पर असी ख्याल नहीं सानू, पढ़ पढ़ के परे हो गए बस। हां कन्न जिक भी नहीं रखी, देख ले देख लेत है आपई, पलटू पलटू शोर, जिवें कबीर दा उन्हें भंडारा किया, पलटू साहब कहते ने मैं देख ले सब आप ही, मेरा नाम है बाधू बदनामी मैनू है, बोलो। हां हां जी देख लेत है आपई, पलटू पलटू शोर, गुलाम साहब कितने गए मंगन, कबीर साहब कितने गए, किसे सिखाया उन्होंने भी मंगने फिर, किसी और फकीर ने सिखाया, आला फकीर ने। हाँ
पलटू पलटू शोर राम की गलती कौड़ी घर में ना है मैं मांगू भिक्षा राई पर्वत करे करे पर्वत को राई अरना के सिर छतर पैज की करे बड़ाई अंदर के मेरा ने बहाना कर दा वो आप है सारा सोचो उन्हें कम लेना आप करे उन्हें की लोड़ा सोचो उन्हें की लोड़ा है उन दो बुरकियां खानिया ने वो हक लाल कमा के अपने खा लेंदा बगैर हक लाल कमाए भजन बने नहीं सकता परा खा खा के दिमाग खराब हो गया दुनिया ने काल खाए कुछ हथों दे नानक राह पिछाने से सोचो मलक भागो दे पूड़े दिखो सिरते हक लाल दी कमाई किसे माड़ी मोटी खाधी गुरु नानक साहब ने कुदरी रोटी खा ली हुण पूड़े जिन्ने मर्जी मिल जाण सानू हां फिर उत्थे मत किथे रहूगी हां जी लीला दम अपारा सकल घट अंतर जामी खाए खिलावे राम दे हमको बदनामी हम तो भया होएगा शायद करता मोरा देत लेत है आप ही पलटू पलटू चोर देत लेत है आप ही पलटू पलटू चोर हाँ जी तो यह दाता सतगुरु ये दाता सतगुरु है ये कम देने वाला राम है ये कम देने वाला सतगुरु है जेड़ा लवे हाँ जी फुला च बैठ के रंग लिया सकता है होर चीज देनी औखी है जे रंग अंदर बना सकता है चीज देनी औखी है सोचो ये तो कोई बने ये कर्ज वर्क तो पा दे इनू किस चीज की कमी ना देवे ये कोई बने सही ये आपे कम करता फिरे ये कम देने वाला राम है जी फरमाया करते थे असी इस राम से कम लिया थोन दस दिया ये फोका राम नहीं कम देने वाला जपो तो सही तुम टट्टी जाओ गर्दी लैके कोई ना कोई रूल तार के तो पिछे टट्टी पिछे भी फिर दे लो ओदा भंडारा किया भी कहना देख ले सब आप ही पलटू पलटू शोर किया ना कम यह कम देने वाला राम गुरु नानक साहब रोज पढ़ते हैं क्या फिर कर वैसे हरिजन प्यारे सतगुरु तुमने काल संवारे शाह बादशाह तेरे पीछे पीछे फिर ना फिर सोच लो कोई बने कि गल्ला गल्ला च फिर दिए सारी दुनिया हाँ जी सही राम सही फकीर मिल जे ये नाम जपे ये सारे काम करता फिरे हाँ जी जीत हमारी हो भाई मालिक दरगाह मैनू जगह मिल गई हूं
हूं मैं कम करदा मालक मेथे लेंदा करदा वो आप है मेरा तक बहाना है। आपके जी जिम्मे कोई कहना मैं MLA मैं खड़ा हो गया भी मैं नौकरी जित गया वो कहना मैं प्राइम मिनिस्टर बन गया वो कहना चीफ मिनिस्टर बन गया आपके जी तो हमारी हो कहना मैं हूं सतपुरुष बन गया किसी ने कबीर जाको खोजते पायो सोई ठहर सोई फिर के तू गया जाको कहता और हाँ जन्मे बंधन छुड़ाने वाली बाकी कोई दिन सुख मिल जाए मगर चौरासी नहीं मिलती सुरगंज तक पहुंच जाए चौरासी नहीं मिलती यह है चौरासी मुकाने वाली बस हाँ।